श्री नानक अंगद गुरु अमरदास पद बंद रामदास अर्जन गुरु बाल श्री हर गोविंद हरि राय हर कृष्ण गुरु तेग बहादुर चंद दसवें गोविंद सिंह गुरु नमो चरण अरविंद जिसमें अमृत ज्ञान है मानक भगत वैराग श्री गुरु ग्रंथ साहेब उदत बंदो कर श्री गुरु शब्द कमाए जना जीते पंच विकार तिन संतन को वंदना सिर चरणन पर एक अंकारा सतगुरु ते प्रसाद सच वाहे गुरु जी की फतेह विघ्न विनाशन एक अंकारा सतगुरु ते प्रसाद सच वाहे गुरु जी की फतेह विघ्न विनाशन सतनाम श्री वाहे गुरु साहिब जी दोहरा अपरम संदन की कथा कहूं का मग शेष हो मारते ही मर गए जे भग करत विशेष अपरम संदन की कथा वाहे गुरु जी का खालसा वाहे गुरु जी की फतेह तन तन श्री गुरु तेग बहादुर साहब महाराज जी दे महान पावन पवित्र भजन बंदगी अस्थाना ते गुरु ग्रंथ साहब महाराज जी परम पवित्र हजूरी अंदर जुड़ बैठी गुरु प्यारी खालसा साध संगत जी अज का जो दिहाड़ा है जो भारत सरकार भारत के लोगों की मानसिकता प्रगटा है वो कदी भी गुरु का सिख नहीं भुल सकता सतखंड श्री हरिमंदर साहिब सर्व उच्च श्री अकाल तख्त साहिब के उत्ते जिवें हिंदुस्तान की हकूमत ने अपनियां फौजां चाढ़ के टैंकां तोपां दे नाल हमला कीता जिहड़े कुछ बंब पाकिस्तान भारत ते नहीं चला सकदा भारत पाकिस्तान ते नहीं चला सकदा जिन्हां दी पाबंदी है उहो जे वी खतरनाक हथियार श्री अकाल तख्त साहिब श्री हरिमंदर साहिब कंपलैक्स दे विच सुट्टे गए जिन्हां दे उत्ते इंटरनेशनल पद्धर दे उत्ते पाबंदी लगी हुई इन्ना माड़ा तुहानूं इह लोक गिणदे हन कई पुछदे ने भी की कारण है भी अकाल तख्त साहिब ते हमला होया कारण असीं कई लभ सकदे हैं मुख दी गल इह है भी पंज सदियां दा जो दिल दे विच साडे प्रति विचार है इस देश दे लोकां दा उह टैंकां ते तोपां दे गोलियां दे राही जून 1984 नूं प्रगट होया है जिवें गोले बार वरदे रहे अकाल तख्त साहिब ते रामगढ़िया डूंगे ते पानी वाली टैंकी होर अस्थाना नूं जिवें तहस नहस कीता इह समझ लो भी उहनां दे दिल दे विच बड़े लंबे समें दा तुहाडे नाल इस तरह दा विचार है सी जिहड़ा 84 दे विच अखीर प्रगट हो गया जिवें कहिंदे ना भी धुखदिआं भांबड़ मच गए अंदरों तां बड़े चिर दे ही धुखदे सन क्योंकि इतिहास जिहड़े शाम दा सुणदे ने सिंघ उहनां कथा सुणी है भी कलगीधर साहिब सच्चे पातशाह सिंघां ने आ के बेनती कीती भी महाराज सानूं वेख के तुरक भी बहुत ईरखा करदे ने हिंदू भी सानूं वेख के मखौल करदे ने इहदा की कारण है ਤਾਂ ਬਾਜਾਂ ਵਾਲੇ ਨੇ ਕਿਹਾ ਸੀ ਖਾਲਸਾ ਜੀ ਜੋ ਤੁਸੀਂ ਖਾਲਸਾ ਰੂਪ ਦੇ ਵਿੱਚ ਪ੍ਰਗਟ ਹੋਏ ਹੋ ਇਹਨਾਂ ਦੋਵਾਂ ਦੀ ਅੱਖ ਦੇ ਵਿੱਚ ਕੱਖ ਪੈ ਗਏ ਹੋ
जिवें किसी की अख दे विच तिणका पिया होवे, तीला पिया होवे, वह रड़कदा है ना। इस तरह भावें हिंदुआं की हुकूमत होवे, भावें मुसलमानां दा राज होवे, इन्हां दोवां की अख दे विच तुसीं तिणके की न्याई रड़कदे हो। ते नाल वचन यह भी होया भी रड़कदे ही रहोगे इन्हां दे। असल दे विच उह रड़क कढ़ना चाहुंदे ने, जिवें अख च कख पिया होवे ना, कोई मुक्की दे नाल उहनूं मल के मसल के चाहे भी मैं रड़क कढ देंगा, उहदे नाल अख तां नहीं हो सकती है, कदी कख नहीं अखां चों इदां बाहर निकलदे। सो सतगुरु कलगीधर साहिब कहिंदे तुसीं इन्हां दी अखां दे विच कख दी न्याई रड़कदे हो ते रड़कदे रहोगे। जिहड़ा कख पै गया इह साहिब कहिंदे हुण पिया ही रहेगा। सो इस भावना मुख रख करके ही तुहाडे पवित्र स्थान ते अटैक किया गया। अज दे दिन गुरु के जजारू सूरमे संत ज्ञानी जरनैल सिंह जी खालसा पिंडरांवाले अते भाई अमरीक सिंह जी मुखी सिखां जो भाई थारा सिंह अते जिन्हां ने सारी व्यौतबंदी बनाई भी मुठी भर सिंघां ने हजारां लखां की गिणती दे विच आधुनिक हथियारां दे नाल लैस स्पैशल कमांडो भारतीय फौज इंग्लैंड की सहायता रशिया की सहायता होर वड्डे वड्डे देशों की सलाह लै करके हमला किया, पर 200 के करीब सिंघां ने उन्होंने 72 घंटे तीकर चने चबा दिते। उहदे पिछे सी सरदार जनरल सुबेग सिंह, वह गुरु का सिख जिन्हें सिंघां नूं ट्रेन किया सी, उन्हां दा भी शहीदी दिहाड़ा। अनेक कई होर गुरु के सूरमे धर्म युद्ध वास्ते जूझद्या शहीद होए, कई दर्शन करन आए जिवें आप दर्शन करन आए हो, उन्हां नूं भी फौज के दरिंदिया ने भारतीय फौज के कुत्ते इदां नौच के खा गए जिवें हड्डे रोड़े ते कुत्ते किसे नूं पैंदे ने। इदां भारतीय जिहड़ी फौज है हड्डे रोड़े के कुत्तियां दी न्याई उन्होंने गुरु दीआं संगतां नूं नुकसान पहुँचाया। 18 दिनां दे बच्चे तो लै करके 100 साल के बजुर्ग तीकर नहीं बख्शे गए। 18 वरिया का भचंगी भाई रिशपाल सिंह पीए गुरु पीए संत जरनैल सिंह जी पिंडरांवाले 18 दिनों का साध संगत तो बच्चा शहीद करता। एक माई चढ़ाई की उहदा 6 महीनों का बच्चा नेड़े रोंदा पिया सी। सुभाविक है भी उहनूं इउं लगा भी माँ सुती है, भुख का दुखाया होया माँ नूं उठाउण का जतन करदा है। ते भारतीय फौज के कुछ जवान उत्थे आए, उन्हां बच्चे नूं रोंदिआं वेख के चुकिआ, वेखण वाले नूं भुलेखा पिआ हो वी बच्चे नूं इह चुप कराउण लगे ने। जदों चुकिआ ते इक जणा कहिंदा वड्डा हो के वी पिंडरां वाला बणेगा, हवा दे विच लहराया थल्लिओं बंदूक दे फायर खोल के 6 महीने दे बच्चे नूं वी उन्हां शहीद कर दित्ता। ऐडी जग तुहाडे नाल नफरत है इन्हां लोकां दे विच, ऐडा इह अपने अंदर तुहाडे नाल घिरणा समोई बैठे हन। जो उन्हां दी मनशा सी उह पूरी नहीं होई। 337 गुरद्वारिया के उत्ते इक्के दिन घेरा पा के जुत्तियां सने जिहड़ी CRP BSF अते भारतीय फौज एंटर होई। केसगढ़ साहिब, दुख निवारण साहिब, पटियाला, दमदमा साहिब आदिक मुख अस्थाना ते इत्थे फायरिंग भी हुंदी रही। अकाल तख्त साहिब जिहड़ा सी 72 घंटे लगातार गोले मार मार के तोपां दे टैंकां दे तहस नहस कर दिता गया। 2 पक्ष हन इस दे, एक तां दर्दनाक पक्ष है, वह दुख इस गल का होंदा है भी उन्हां लोकां ने साढ़े हरिमंदर ते अकाल तख्त ते हमला किया जिन्हां दी बोधी धोती गुरु के खालसे ने बचाई सी। इस गल का दुख भी आता है, पर दूजा गल फखर करन वाली भी है। फखर वाली गल ये है भी एक बने भारत की फौज, पूरा लोकतंत्र लगा होया है, पूरी सरकार लगी, फौज लगी है, अर्धसैनिक बल लगे हुए ने, पर दूसरे पासे गुरु के 200 सिंह फिर भी उन्हां तों डरे नहीं। जनरल कुलदीप बराड़ कहिंदा सी, मखौल करदा सी, कहिंदा 2.5 घंटिआं दा काम है भी अंदर जाणा है ते अंदर नूं जांदिआं बाहां खड़ियां करके संत जरनैल सिंह नूं बाहर लै आउणा है। एक जरनैल सी, उह कहिंदा भी संत जरनैल सिंह नूं बाहों फड़ के मैं लिआऊंगा। इदां दीआं इहनां दीआं व्यौंतां धरियां दीआं धराइयां रहि गईआं। चंगे चंगे इन्हां दे कहिंदे कहाउंदे बंदे गुरु के खालसे ने मार दिते। कई हज़ार फौजी जिहड़े सन वह 200 सिंघां दे नाल जंग करदिआं मारे गए। पासे 200 सिंह शहीद होया,
ਤੇ ਇੱਕ ਪਾਸੇ ਪੂਰਨ ਹਥਿਆਰਾਂ ਨਾਲ ਲੈਸ, ਤੋਪਾਂ ਟੈਂਕਾਂ ਦੇ ਨਾਲ ਲੈਸ, ਭਾਰਤੀ ਫੌਜ ਦੇ ਹਜ਼ਾਰਾਂ ਹੀ ਬੰਦੇ ਮਾਰੇ ਗਏ। ਕਹਿੰਦੇ ਵੀ 20% ਜਿਹੜੀ ਫੌਜ ਆਈ ਸੀ ਉਹਦੇ ਵਿੱਚੋਂ ਮਾਰ ਦਿੱਤੀ ਗੁਰੂ ਕੇ ਖਾਲਸੇ ਨੇ। ਇਹ ਉਹਨਾਂ ਦੇ ਫੌਜੀਆਂ ਦਾ ਆਪਣਾ ਇਕਬਾਲ ਹੈ, ਉਹਨਾਂ ਨੂੰ ਪਤਾ ਸੀ ਨਾ ਵੀ ਕਿੰਨੇ ਅਸੀਂ ਆਏ ਹਾਂ। ਸਹਿਜੇ ਸਹਿਜੇ ਜੋ ਗੱਲਾਂ ਬਾਹਰ ਨਿਕਲੀਆਂ, ਭਾਰਤੀ ਫੌਜ ਦੇ ਆਪਣੇ ਹੀ ਬੰਦੇ ਦੱਸਦੇ, ਕਹਿੰਦੇ 20% ਸਾਡੇ ਜਵਾਨ ਇੱਥੇ ਮਾਰੇ ਗਏ। ਇੰਨੇ ਦੇ ਕਹਿੰਦੇ ਵੀ ਕਦੀ ਪਾਕਿਸਤਾਨ ਦੇ ਨਾਲ ਜੰਗ ਕਰਦਿਆਂ ਨਹੀਂ ਮਾਰੇ ਗਏ, 100 ਦੇ ਵਿੱਚੋਂ 20 ਬੰਦੇ ਗੁਰੂ ਕੇ ਖਾਲਸੇ ਨੇ ਮਾਰੇ। ਕਈ ਹਜ਼ਾਰ ਆਏ ਸਨ, ਲੱਖਾਂ ਦੀ ਗਿਣਤੀ 'ਚ ਪੰਜਾਬ ਦੇ ਵਿੱਚ ਫੈਲੇ ਸੀ, ਉਹਦੇ ਵਿੱਚੋਂ ਹਜ਼ਾਰਾਂ ਨੂੰ ਗੁਰੂ ਕੇ ਸੂਰਮਿਆਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਆਪ ਜੰਗੇ ਆਜ਼ਾਦੀ ਵਾਸਤੇ, ਧਰਮ ਯੁੱਧ ਵਾਸਤੇ ਜੂਝਦਿਆਂ ਹੋਇਆਂ ਸ਼ਹੀਦ ਹੋਏ। ਧੰਨ ਜੀਓ ਤੇ ਕੋ ਜਗ ਮੈਂ, ਮੁੱਖ ਤੇ ਹਰ ਚਿਤ ਮੈਂ ਯੁੱਧ ਵਿਚਾਰੇ। ਜਾਂ ਇਹ ਮਹਾਰਾਜ ਦਾ ਸਿਧਾਂਤ ਨਹੀਂ ਛੱਡਿਆ, ਸੂਰਾ ਸੋ ਪਹਿਚਾਨੀ ਹੈ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਅੱਜ ਦੇ ਦਿਨ ਸੰਤ ਜੀ ਅਰਦਾਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਇੱਕ ਧਾਰਨਾ ਪੜ੍ਹੀ ਸੀ ਉਹਨਾਂ ਨੇ, ਅਤੇ ਉਸ ਤੋਂ ਬਾਅਦ ਸ਼ਹਾਦਤ ਪ੍ਰਾਪਤ ਕੀਤੀ। ਸੰਤ ਜੀ ਨੇ ਧਾਰਨਾ ਪੜ੍ਹੀ ਸੀ, ਜਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਜਿੱਤਿਆਂ ਬਾਜ ਨਹੀਂ ਰਹਿਣਾ, ਜਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਜਿੱਤਿਆਂ ਬਾਜ ਨਹੀਂ ਰਹਿਣਾ, ਜਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਜਿੱਤਿਆਂ ਬਾਜ ਨਹੀਂ ਰਹਿਣਾ, ਜਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਬਾਜ ਨਹੀਂ ਰਹਿਣਾ। ਇਹ ਬਚਨ ਕਰਕੇ ਫਿਰ ਸਾਹਮਣੇ ਮੈਦਾਨ ਦੇ ਵਿੱਚ ਲੜਦੇ ਹਾਂ, ਜਿੱਥੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਝੂਲਦੇ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ, ਉੱਥੇ ਮਹਾਰਾਜ ਦੇ ਬਚੇ ਹੋਏ ਸੂਰਮਿਆਂ ਨੇ ਸ਼ਹਾਦਤਾਂ ਪਾਈਆਂ। ਕੁਝ ਸਿੰਘ 8 ਜੂਨ ਤੀਕਰ ਵੀ ਲੜਦੇ ਰਹੇ, ਜਿੱਥੇ ਰਾਮਗੜੀਆ ਬੰਗਾ ਹੈ, ਇਹ ਬੜਾ ਡੂੰਘਾ ਹੈ ਧਰਤੀ ਦੇ ਵਿੱਚ, ਉੱਥੇ ਫੌਜ ਦਾ ਜ਼ੋਰ ਨਹੀਂ ਪਿਆ। 8 ਜੂਨ ਤੀਕਰ ਉਹ 4 ਸਿੰਘ ਲੜਦੇ ਰਹੇ ਅਤੇ ਅਨੇਕਾਂ ਨੂੰ ਲੈ ਕੇ ਫਿਰ ਸ਼ਹੀਦ ਹੋਏ। ਗੱਲ ਕੀ ਹੈ ਵੀ ਅਕਾਲ ਤਖਤ ਸਾਹਿਬ ਦਾ ਜੋ ਹਮਲਾ ਹੈ, ਉਸ ਵੇਲੇ ਭਾਵੇਂ ਸਰਕਾਰ ਕਾਂਗਰਸ ਨੇ ਕੀਤਾ, ਇੰਦਰਾ ਗਾਂਧੀ ਨੇ ਕੀਤਾ, ਪਰ ਇਹ ਗੱਲ ਖਾਲਸਾ ਜੀ ਆਪਣੇ ਪੱਲੇ ਬੰਨ ਲਓ, ਉਸ ਤਖ਼ਤ 'ਤੇ ਬੈਠਾ ਕੋਈ ਵੀ ਹੋਵੇ ਉਹ ਕਦੀ ਵੀ ਤੁਹਾਨੂੰ ਚੰਗਾ ਨਹੀਂ ਜੇ ਸਮਝਦਾ, ਤੁਸੀਂ ਉਹਨਾਂ ਨੂੰ ਚੰਗੇ ਨਹੀਂ ਜੇ ਲੱਗਦੇ। ਸਰਕਾਰਾਂ ਖਾਲਸੇ ਨਾਲ ਖਾਰ ਖਾਂਦੀਆਂ ਨੇ, ਕਿਉਂ? ਕਿਉਂਕਿ ਗੁਰੂ ਕਾ ਖਾਲਸਾ ਕਿਸੇ ਦਾ ਜੁੱਤੀ ਚੱਟ ਨਹੀਂ ਬਣਿਆ, ਕਿਸੇ ਦੀ ਗੁਲਾਮੀ ਨਹੀਂ ਕਬੂਲ ਕਰਦਾ, ਨਾ ਆਪ ਗੁਲਾਮ ਰਹਿੰਦਾ ਨਾ ਕਿਸੇ ਨੂੰ ਗੁਲਾਮ ਬਣਾਉਣਾ ਚਾਹੁੰਦਾ ਹੈ। ਖਾਲਸੇ ਦਾ ਇਹ ਧਰਮ ਹੈ ਵੀ ਨਾ ਹੀ ਅਸੀਂ ਗੁਲਾਮ ਰਹਿਣਾ ਚਾਹੁੰਦੇ ਹਾਂ ਅਤੇ ਨਾ ਕਿਸੇ ਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਹਾਂ, ਇਹ ਖਾਲਸੇ ਦਾ ਸਿਧਾਂਤ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਉਹਨਾਂ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਪਚੰਗੀਆਂ ਬੱਚਿਆਂ ਨੂੰ ਜਿਹੜੇ ਇਸ ਧਰਮ ਯੁੱਧ ਦੇ ਵਿੱਚ ਸਿੱਖ ਨਸ਼ਲ ਕੁਸ਼ੀ ਦੇ ਵਿੱਚ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ, ਉਹਨਾਂ ਨੂੰ ਨਮਸਕਾਰ ਹੈ। ਅਤੇ ਇੱਕ ਗੱਲ ਜਿਹੜੇ ਅੱਜ ਦੇ ਸਾਡੇ ਪੜ੍ਹੇ ਲਿਖੇ ਭੈਣ ਭਰਾ ਨੇ ਉਹ ਚੇਤੇ ਰੱਖਣ, ਕਦੀ ਵੀ ਇਹਨੂੰ ਓਪਰੇਸ਼ਨ ਬਲਿਊ ਸਟਾਰ ਜਾਂ ਸਾਕਾ ਨੀਲਾ ਤਾਰਾ ਨਾ ਕਿਹਾ ਕਰੋ। ਇਹ ਸਰਕਾਰ ਨੇ ਆਪਣਾ ਨਾਮ ਦਿੱਤਾ ਹੈ, ਪਰ ਸਾਡਾ ਤਾਂ ਉਹਨਾਂ ਨੇ ਨਾਸ਼ ਕਰਨ ਦੀ ਹੀ ਸੋਚੀ ਵੀ ਸਿੱਖਾਂ ਨੂੰ ਅਸੀਂ ਬਿਲਕੁਲ ਜੀਰੋ ਕਰਨਾ ਹੈ, ਪਰ ਗੁਰੂ ਕਾ ਖਾਲਸਾ ਕਿਸੇ ਦੇ ਜੀਰੋ ਕੀਤਿਆਂ ਹੋ ਨਹੀਂ ਸਕਦਾ। ਇਹ ਕਲਗੀਆਂ ਵਾਲੇ ਨੇ ਸਾਜਿਆ, ਅਕਾਲ ਪੁਰਖ ਦੀ ਫੌਜ ਹੈ। ਸੋ ਆਓ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦਿਆਂ ਹੋਇਆਂ, 10ਵੇਂ ਪਾਤਸ਼ਾਹ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ ਹੈ, ਜਿਨ੍ਹਾਂ ਨੇ ਕਿਹਾ ਸੀ ਵੀ ਇੱਕ ਇੱਕ ਲੱਖਾਂ ਦੇ ਨਾਲ ਵੀ ਲੜਨ ਦੇ ਲਈ ਤਿਆਰ ਹੋ ਜਾਊਗਾ, ਵੀ ਇੱਕ ਪਾਸੇ ਮੇਰਾ ਇੱਕ ਸਿੰਘ ਭਾਵੇਂ ਹੋਵੇ ਦੂਜੇ ਪਾਸੇ ਲੱਖ ਬੰਦਾ ਆ ਜਾਵੇ, ਉਹ ਸਿੰਘ ਇਹ ਨਹੀਂ ਸੋਚੂਗਾ ਵੀ ਮੈਂ ਇਕੱਲਾ ਇਹਨਾਂ ਦੇ ਨਾਲ ਕਿਵੇਂ ਲੜਾਂ, ਉਹ 1.25 ਲੱਖ ਦੇ ਨਾਲ ਵੀ ਲੜਨ ਦਾ ਹੌਂਸਲਾ ਰੱਖੇਗਾ, ਜੁਰਤ ਰੱਖੇਗਾ, ਜਿਨ੍ਹਾਂ ਨੇ ਐਸਾ ਖਾਲਸਾ ਸਾਜਿਆ। ਚਿੜੀਆਂ ਤੋਂ ਬਾਜ ਤੜਾ ਦਿੱਤੇ ਜਿਵੇਂ ਉਹ ਗੁਰੂ ਕੇ ਸਿੰਘਾਂ ਨੇ ਕੀਤੇ ਹੈ, ਬਾਜ ਹੀ ਆਏ ਸੀ ਨਾ ਤੋਪਾਂ ਲੈ ਕੇ, ਅਤੇ ਅੱਗੇ ਸ਼ਸਤਰ ਕਿੱਡੇ ਕੁ ਤਗੜੇ ਸਨ, ਪਰ ਚਿੜੀਆਂ ਤੋਂ ਬਾਜ ਤੜਾਉਣ ਵਾਲਾ ਜਿਨ੍ਹਾਂ ਨੇ ਉਪਦੇਸ਼ ਦਿੱਤਾ ਸੀ, ਜਿਸ ਕਲਗੀਧਰ ਸਾਹਿਬ ਜੀ ਨੇ ਕਿਹਾ ਸੀ 1.25 ਲੱਖ ਸੇ ਇੱਕ ਲੜਾਂ,
ਜਿਹੜੀਆਂ ਕੋਲੋਂ ਬਾਜ ਤੜਾਂ ਤਬੈ ਗੋਬਿੰਦ ਸਿੰਘ ਨਾਮ ਕਹਾਉਂ। ਉਸ ਕਲਗੀਧਰ ਸਾਹਿਬ ਦੇ ਪਾਵਨ ਜੀਵਨ ਦੀ ਕਥਾ ਲੜੀਵਾਰ ਰੂਪ ਵਿੱਚ ਚੱਲ ਰਹੀ ਹੈ। ਆਉ ਦਸਮ ਪਾਤਸ਼ਾਹ ਦਾ ਪਾਵਨ ਇਤਿਹਾਸ ਸਰਵਣ ਕਰਨ ਦੇ ਲਈ ਇਕਾਗਰਤਾ ਬਖਸ਼ੋ। ਸਾਰੀ ਸੰਗਤ ਲਵਾਓ ਹਾਜ਼ਰੀ, ਸ਼ਹੀਦਾਂ ਨੂੰ ਸਿਰ ਝੁਕਾਉਂਦੇ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਅਪਰੰਭ ਸੰਦਨ ਕੀ ਕਥਾ। ਆ ਕਵੀ ਜੀ ਕਹਿੰਦੇ ਭਾਈ ਮਸੰਦਾਂ ਦੇ ਜੋ ਪ੍ਰਸੰਗ ਚੱਲ ਰਹੇ ਨੇ, ਜੋ ਕੱਲ੍ਹ ਸਾਖੀ ਆਪ ਜੀ ਨੇ ਸੁਣੀ ਹੈ ਵੀ ਜਿਹੜੇ ਮਸੰਦਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਇੱਕ ਦੀਵਾਨ ਨੰਦ ਚੰਦ ਦੇ ਵੀ ਮਸੰਦ ਸੀ, ਪਰ ਇਹਨੂੰ ਮਹਾਰਾਜ ਜੀ ਨੇ ਬਖਸ਼ ਦਿੱਤਾ ਵੀ ਚਲੋ ਗੁਰੂ ਕਾ ਸੂਰਮਾ ਹੈ। ਪਰ ਭਾਵੀ ਨੂੰ ਕੁਝ ਹੋਰ ਮਨਜ਼ੂਰ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖ ਕੇ ਲਿਆਏ ਕੋਈ ਨਿਰਮਲੇ ਉਦਾਸੀ ਸਾਧੂ, ਬੜਾ ਸੋਹਣਾ ਲਿਖਿਆ ਉਹਨਾਂ ਨੇ, ਅਤੇ ਸਹੀ ਪਵਾਉਣੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਹਦੇ ਉੱਤੇ, ਕਿਉਂਕਿ ਗੁਰੂ ਸਾਹਿਬ ਦੇ ਦਸਤਖਤ ਤੋਂ ਬਗੈਰ ਉਹ ਸਰੂਪ ਪ੍ਰਵਾਨ ਨਹੀਂ ਸੀ ਮੰਨਿਆ ਜਾਂਦਾ। ਮਹਾਰਾਜ ਜੀ ਸਹੀ ਪਵਾਉਣ ਆਏ, ਦੀਵਾਨ ਨੰਦ ਚੰਦ ਨੇ ਸਰੂਪ ਲੈ ਲਿਆ ਸੋਹਣੀ ਲਿਖਾਈ ਵੇਖ ਕੇ, ਅਤੇ ਮਹਾਰਾਜ ਦਾ ਸਰੂਪ ਇਹਦੇ ਮਨ 'ਚ ਬੇਈਮਾਨੀ ਆ ਗਈ ਵੀ ਮੈਂ ਨਹੀਂ ਦੇਣਾ। 6-7 ਮਹੀਨੇ ਉਹਨਾਂ ਨੂੰ ਖਰਾਬ ਕੀਤਾ। ਮਹਾਰਾਜ ਨੇ ਵੀ ਹੁਕਮ ਕੀਤਾ ਵੀ ਇਹਨਾਂ ਸਾਧੂਆਂ ਦੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਹਨਾਂ ਨੂੰ ਵਾਪਸ ਕਰੋ। ਅਖੀਰ ਮਹਾਰਾਜ ਬਾਰੇ ਵੀ ਮਾੜਾ ਚੰਗਾ ਸਿੰਘਾਂ ਕੋਲ ਬੋਲਿਆ ਵੀ ਗੁਰੂ ਬਣਾਉਣਾ ਤਾਂ ਮੇਰੇ ਹੱਥ ਵੱਸ ਹੈ। ਫਿਰ ਡਰਦਾ ਹੋਇਆ ਆਨੰਦਪੁਰੋਂ ਭੱਜ ਕੇ ਕਰਤਾਰਪੁਰ ਧੀਰ ਮੱਲ ਨਾਲ ਜਾ ਕੇ ਮਿਲ ਗਿਆ। ਮਹਾਰਾਜ ਨੂੰ ਪਤਾ ਲੱਗਾ, ਸਾਹਿਬ ਕਹਿੰਦੇ ਕੋਈ ਨਹੀਂ, ਜੇ ਆਨੰਦਪੁਰੋਂ ਭੱਜਾ ਇਹਦਾ ਅੱਗੇ ਦੀ ਮੌਤ ਹੀ ਆਈ ਹੈ, ਇੱਥੇ ਤਾਂ ਮਰਦਾ ਮੁਕਤ ਕਰ ਦਿੰਦੇ, ਉੱਥੇ ਕਹਿੰਦੇ ਵੀ ਹੁਣ ਅਧੋ ਗਤੀ ਨੂੰ ਨਰਕਾਂ ਨੂੰ ਪ੍ਰਾਪਤ ਹੋਵੇਗਾ। ਇਵੇਂ ਹੋਇਆ, ਧੀਰ ਮੱਲ ਕੋ ਜਦੋਂ ਆਇਆ ਅਤੇ ਬਾਕੀ ਜਿਹੜੇ ਮਸੰਦ ਸੀ ਉਹਨਾਂ ਵੇਖਿਆ ਵੀ ਇਹ ਤਾਂ ਸਾਡਾ ਅੱਧ ਵੰਡਾਊਗਾ, ਹਿੱਸੇਦਾਰੀ ਰੱਖੂਗਾ। ਸਲਾਹ ਕਰਕੇ ਧੀਰ ਮੱਲ ਨੂੰ ਚੁੱਕ ਕੇ ਰਾਤ ਦੇ ਸਮੇਂ ਦੀਵਾਨ ਨੰਦ ਚੰਦ ਨੂੰ ਗੋਲੀ ਮਾਰ ਕੇ ਮਰਵਾ ਦਿੱਤਾ, ਕਾਲੇ ਸੰਘਿਆਂ ਦਾ ਸੰਸਕਾਰ ਕੀਤਾ। ਇਵੇਂ ਬੇਮੌਤੇ ਮਰਿਆ, ਮਾੜੀ ਮੌਤੇ ਮਰਿਆ, ਗੁਰੂ ਕਲਗੀਧਰ ਮਹਾਰਾਜ ਤੋਂ ਬੇਮੁੱਖ ਹੋ ਕੇ ਮਰਿਆ। ਅਤੇ ਕਵੀ ਜੀ ਕਹਿੰਦੇ ਇੱਦਾਂ ਹੋਰ ਵੀ ਕਈ ਮਸੰਦ ਨੇ ਛੋਟੇ ਵੱਡੇ, ਜਿਹਨਾਂ ਮਸੰਦਾਂ ਦੀ ਜੇ ਮੈਂ ਸਾਰੀ ਕਥਾ ਕਹਾਂ ਤਾਂ ਫਿਰ ਕਿੰਨੀ ਕੁ ਕਹਿ ਸਕਦਾ ਹਾਂ। ਪਰ ਮਸੰਦਨ ਕੀ ਕਥਾ, ਹੋਰ ਵੀ ਜਿਹੜੇ ਜਿਹੜੇ ਮਸੰਦ ਜਿਹਨਾਂ ਨੂੰ ਕਲਗੀਆਂ ਵਾਲੇ ਨੇ ਸਜ਼ਾ ਦਿੱਤੀ ਕਹਿੰਦੇ, ਉਹ ਸਾਰੀ ਕਥਾ ਮੈਂ ਕਿੱਥੋਂ ਤੀਕਰ ਕਹਾਂ, ਕਿਉਂਕਿ ਮਸੰਦ ਬਹੁਤ ਜ਼ਿਆਦਾ ਸਨ। ਅਤੇ ਫਿਰ 150 ਸਾਲ ਤੋਂ ਇਹਨਾਂ ਦੀ ਪਕੜ ਸੀ ਸੰਗਤਾਂ ਦੇ ਵਿੱਚ, 150 ਸਾਲ ਹੋ ਗਿਆ ਸੀ ਤਕਰੀਬਨ ਮਸੰਦਾਂ ਨਾਲ ਇੱਦਾਂ ਆਪਣੀਆਂ ਜੜ੍ਹਾਂ ਮਜ਼ਬੂਤ ਕੀਤੀਆਂ ਸਨ ਵੀ ਸੰਗਤ ਦੇ ਘਰ ਘਰ ਦੇ ਵਿੱਚ ਇਹੀ ਜਾਂਦੇ ਸੀ ਗ੍ਰਾਹੀਆਂ ਕਰਨ। ਹੁਣ ਸੰਗਤ ਨੂੰ ਹੀ ਦੁਖੀ ਕਰਨ ਲੱਗ ਪਏ, ਜਿਸ ਕਰਕੇ ਮਸੰਦ ਪ੍ਰਥਾ ਕਲਗੀਧਰ ਸਾਹਿਬ ਨੇ ਖਤਮ ਕਰ ਦਿੱਤੀ। ਅਤੇ ਕਵੀ ਜੀ ਕਹਿੰਦੇ ਜਿਵੇਂ ਜਿਵੇਂ ਸਾਰੇ ਮਸੰਦਾਂ ਨੂੰ ਸਜ਼ਾ ਮਿਲੀ ਹੈ, ਉਹ ਸਾਰੀ ਤਾਂ ਕਥਾ ਨਹੀਂ ਮੈਂ ਕਹਿ ਸਕਦਾ, ਪਰ ਜਿਹੜੇ ਕੋਈ ਗਿਣਤੀ ਦੇ 94 ਮਸੰਦ ਹੋਏ ਨੇ ਉਹਨਾਂ ਦੀ ਕਥਾ ਮੈਂ ਤੁਹਾਨੂੰ ਕਹਿ ਰਿਹਾ ਹਾਂ। ਮਰ ਗਏ, ਕਈਆਂ ਨੂੰ ਸਜ਼ਾ ਦਿੱਤੀ ਵੀ ਇਹਨਾਂ ਨੂੰ ਪੁੱਠਿਆਂ ਬੰਨ ਕੇ ਅਤੇ ਇਹਨਾਂ ਦੇ ਡਾਂਗ ਗੇੜ ਹੋਏ ਕਰਾਂ, ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਸੰਗਤ ਨੂੰ ਮਾਰੀਦਾ, ਸੰਗਤ ਨਾਲ ਵਾਰਾ ਵਿਹਾਰ ਕਰੀਦਾ, ਗੁਰੂ ਘਰ ਦਾ ਪੈਸਾ ਕਿਵੇਂ ਖਾਈਦਾ, ਸ਼ਰਾਬਾਂ ਕਿਵੇਂ ਪੀਦੀਆਂ, ਗੁਰੂ ਕੇ ਗੋਲਕ ਦੇ ਵਿੱਚੋਂ ਪੈਸੇ ਨਾ, ਇਹ ਕੰਮ ਮਸੰਦ ਕਰਦੇ ਸਨ। ਇਸ ਕਰਕੇ ਉਹਨਾਂ ਨੂੰ ਮਾਰ ਪੈ ਰਹੀ ਹੈ ਅਤੇ ਕਈਆਂ ਨੂੰ ਐਸੀ ਮਾਰ ਪਈ ਵੀ ਮਾਰਦਿਆਂ ਮਾਰਦਿਆਂ ਜਿਹੜੇ ਮਾੜੇ ਸੀ ਉਹ ਮਾਰੀ ਗਏ। ਜਿਹੜੇ ਕਹਿੰਦੇ ਵਿਸ਼ੇਸ਼ ਕਰਕੇ ਬਹੁਤ ਹੀ ਪਾਪ ਕਰਦੇ ਸੀ, ਸ਼ਰਾਬਾਂ ਪੀਣੀਆਂ, ਵੇਸ਼ਵਾਗਾਮੀ ਹੋਣਾ, ਗੁਰੂ ਘਰ ਦਾ ਦਸਵੰਧ ਸੰਗਤ ਦਾ ਕੱਢਿਆ ਹੋਇਆ ਆਪਣੇ ਕੋਲ ਰੱਖ ਲੈਣਾ, ਭੇਟਾਵਾਂ ਘਰੇ ਲੈ ਜਾਣੀਆਂ, ਸੰਗਤ ਨੂੰ ਗਾਲਾਂ ਕੱਢਣੀਆਂ, ਗਰੀਬ ਸਿੱਖਾਂ ਨੂੰ ਮਾੜਾ ਚੰਗਾ ਕਹਿਣਾ, ਇੱਦਾਂ ਦੇ ਪਾਪ ਜਿਹਨਾਂ ਮਸੰਦਾਂ ਕੀਤੇ ਉਹ ਬਹੁਤ ਜ਼ਿਆਦਾ ਕੁੱਟ ਖਾਂਦੇ ਮਰ ਗਏ। ਤੇ ਕਈ ਜਿਹਨਾਂ ਨੇ ਕੋਈ ਥੋੜ੍ਹਾ ਪਾਪ ਕੀਤਾ ਸੀ ਉਹਨੂੰ ਥੋੜ੍ਹੀ ਬਹੁਤ ਸਜ਼ਾ ਮਿਲੀ ਅਤੇ ਫਿਰ ਮਹਾਰਾਜ ਨੇ ਉਹਨਾਂ ਨੂੰ ਛੱਡ ਦਿੱਤਾ ਵੀ ਅੱਜ ਤੋਂ ਗਾ ਸਾਡੇ ਸਿੱਖਾਂ ਦੇ ਘਰੇ ਨਹੀਂ ਵੜਨਾ, ਨਹੀਂ ਤਾਂ ਮਾਰ ਦਿਆਂਗੇ। ਤਸਕਰ ਕੋ ਗਏ ਭਲਾਏ, ਕਈਆਂ ਨੂੰ ਜਦੋਂ ਪਤਾ ਲੱਗਾ ਵੀ ਸਾਡੇ ਪਾਪ ਹੁਣ ਘੁੜਾਏ, ਵੀ ਮਹਾਰਾਜ ਸਾਡੇ ਲਿਹਾਜ਼ ਨਹੀਂ ਕਰਨਗੇ, ਜੇ ਸਤਿਗੁਰਾਂ ਦੇ ਗੁਰੂ ਦੇ ਸਿੰਘਾਂ ਦੇ ਹੱਥ ਲੱਗ ਗਏ ਤਾਂ ਮਾਰ ਬੜੀ ਪਊ,
ਉਹ ਚੋਰਾਂ ਦੀ ਨਹੀਂ ਆਈ। ਕਹਿੰਦੇ ਲੁਕ ਛੁਪ ਕੇ ਆਪਣਾ ਘਰ ਬਾਰ ਪਿੰਡ ਛੱਡ ਕੇ ਦੌੜ ਕੇ ਕਿਸੇ ਹੋਰ ਇਲਾਕੇ ਚ ਮਨ ਮਨ ਦੀਨ ਜੋ ਬਿਨਾ ਬਖਾਨੀ ਜਿਨ੍ਹਾਂ ਮਸੰਦਾਂ ਨੇ ਬਹੁਤ ਦੀਨ ਬਣ ਬਣ ਕੇ ਹੱਥ ਜੋੜ ਜੋੜ ਬੇਨਤੀਆਂ ਕੀਤੀਆਂ ਵੀ ਮਹਾਰਾਜ ਜੇ ਕੋਈ ਗਲਤੀ ਹੋਈ ਤੇ ਬਖਸ਼ ਲਓ, ਅੱਗੇ ਤੋਂ ਨਹੀਂ ਕਰਾਂਗੇ। ਸੋ ਛੁੱਟ ਵਾਏ ਦੀਨ ਗੁਣ ਖਾਨੀ ਗੁਣਾਂ ਦੀ ਖਾਣ ਕਲਗੀ ਧਰ ਜੀ ਨੇ ਉਹ ਖਾਲਸੇ ਨੂੰ ਹੁਕਮ ਕਰਕੇ ਛੁਡਾ ਵੀ ਦਿੱਤੇ ਜਿਨ੍ਹਾਂ ਨੇ ਆਪਣਾ ਕੋਈ ਗੁਨਾਹ ਮੰਨ ਲਿਆ। ਜੈ ਕੈ ਫਸਰੇ ਸਿੰਘ ਭੁਜੰਗੀ ਗਲਗੀ ਏਦਾਂ ਜਿੱਥੇ ਕਿੱਥੇ ਵੀ ਮਹਾਰਾਜ ਦੇ ਭੁਜੰਗੀ ਭੁਜੰਗੀ ਸਾਹਿਬ ਸੰਗਤ ਸਤਿਗੁਰੂ ਕਲਗੀਧਰ ਮਹਾਰਾਜ ਨੇ ਆਪਣੇ ਖਾਲਸੇ ਨੂੰ ਪੇਚੀ ਦੇ ਮਾਰ ਕਿਹਾ ਹੈ। ਮਾਰ ਕਹਿੰਦੇ ਨੇ ਸੱਪ ਨੂੰ ਅਤੇ ਪੇਚੀ ਦਾ ਕਹਿੰਦੇ ਨੇ ਕੁੰਡਲੀ ਸੱਪ। ਇਹ ਸੱਪ ਐਸਾ ਇਹ ਵੀ ਕਿਸੇ ਨੂੰ ਕੁਝ ਕਹਿੰਦਾ ਨਹੀਂ, ਪਰ ਜਦੋਂ ਇਹਨੂੰ ਛੇੜੇ ਤਾਂ ਫੇਰ ਇਹ ਪਿੱਛਾ ਨਹੀਂ ਛੱਡਦਾ। ਖਾਲਸੇ ਨੂੰ ਉਹ ਇੱਕ ਪੱਖ ਲਿਆ ਹੈ ਵੀ ਖਾਲਸਾ ਕਿਸੇ ਦੇ ਵਧੀਕੀ ਕਰਦਾ ਨਹੀਂ, ਪਰ ਜੇ ਇਹਦੇ ਨਾਲ ਕੋਈ ਛੇੜਖਾਨੀ ਕਰੇ ਫੇਰ ਇਹ ਲਿਹਾਜ਼ ਨਹੀਂ ਕਰਦਾ। ਇਸ ਕਰਕੇ ਮਹਾਰਾਜ ਸਾਹਿਬ ਜੀ ਨੇ ਖਾਲਸੇ ਨੂੰ ਕੁੰਡਲੀਆ ਸੱਪ ਕਿਹਾ ਹੈ। ਗੁਰੂ ਦੇ ਜਿਹੜੇ ਨਾਦੀ ਪੁੱਤਰ ਹਨ ਖਾਲਸੇ, ਇਹਨਾਂ ਨੂੰ ਭੁਜੰਗੀ ਕਹਿੰਦੇ ਹਨ। ਭੁਜੰਗੀ ਕਹਿੰਦੇ ਨੇ ਸੱਪ ਦੇ ਬੱਚੇ ਨੂੰ, ਇਹ ਉਹ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਅਤੇ ਸਾਹਿਬਾਂ ਇਹ ਜਣਾਇਆ ਹੈ ਵੀ ਸਾਡਾ ਖਾਲਸਾ ਸਾਡੇ ਨੂੰ ਵੀ ਖਤਰਨਾਕ ਹੈ ਭਾਈ, ਇਹਨਾਂ ਨਾਲ ਕੋਈ ਪੰਗਾ ਨਾ ਲਿਓ। ਅਤੇ ਇਵੇਂ ਗੁਰੂ ਕੇ ਜਿਹੜੇ ਭੁਜੰਗੀ ਸਿੰਘ ਹਨ ਕਹਿੰਦੇ ਜਿੱਥੇ ਕਿੱਥੇ ਵੀ ਮਹਾਰਾਜ ਦਾ ਹੁਕਮ ਸੁਣ ਕੇ ਮਸੰਦਾਂ ਨੂੰ ਫੜਨ ਵਾਸਤੇ ਇਹ ਫੈਲ ਗਏ, ਅੰਮ੍ਰਿਤਧਾਰੀ ਹੋ ਕੇ ਤਿਆਰ ਪਰ ਤਿਆਰ ਹੋ ਗਏ। ਸ਼ਸਤਰ ਕੇਸ਼ ਕਾਸ਼ ਸੰਗਨ ਸੰਗ ਸ਼ਸਤਰ ਧਾਰਦੇ ਨੇ, ਕੇਸਾਂ ਧਾਰੀ ਹਨ, ਕਸ਼ਹਿਰਾ ਪਹਿਨਦੇ ਨੇ, ਅੰਮ੍ਰਿਤ ਛਕਿਆ ਹੈ ਤੇ ਕਿਸੇ ਤੋਂ ਡਰਦੇ ਨਹੀਂ ਹਨ। ਹੋਰ ਗ੍ਰਾਮਨ ਤੇ ਗਏ ਮਸੰਦ ਜਿਹੜੇ ਕਿਸੇ ਨਗਰ ਦੇ ਵਿੱਚ ਕੋਈ ਮਸੰਦ ਵੱਸਦਾ ਗੁਰੂ ਕੇ ਸਿੰਘ ਉੱਥੋਂ ਹੀ ਫੜ ਕੇ ਉਹਨੂੰ ਲੈ ਆਉਂਦੇ ਹਨ। ਹਰੇ ਕੈਦ ਕੋ ਪ੍ਰਾਣ ਨਿਕੰਦ ਕਿਸੇ ਨੂੰ ਕੈਦ ਕਰ ਲੈਂਦੇ ਨੇ, ਕਈਆਂ ਨੂੰ ਮਾਰਦਿਆਂ ਮਾਰਦਿਆਂ ਉਹਦੇ ਪਾਪਾਂ ਦੇ ਹਿਸਾਬ ਨਾਲ ਮਾਰ ਵੀ ਦਿੰਦੇ ਹਨ। ਦੇਸ਼ਾਂ ਤੇ ਦਰਸ਼ਨ ਕੋ ਆਵੇ ਹੁਣ ਦੂਰ ਦੇਸ਼ਾਂ ਤੋਂ ਸਿੱਖ ਸੰਗਤਾਂ ਵੀ ਆਨੰਦਪੁਰ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਦਰ ਤੁਰਗਨ ਤੇਜ ਦਿਖਾਵੇ ਤੇ ਜਿਹੜੇ ਗੁਰੂ ਕੇ ਸਿੰਘ ਨੇ ਨਾ ਦੇਸ਼ਾਂ ਤੇ ਦਰਸ਼ਨ ਕੋ ਆਵੇ, ਜਦੋਂ ਦੂਰ ਦੂਰ ਦੇਸ਼ਾਂ ਜਿੱਥੇ ਅੰਮ੍ਰਿਤਧਾਰੀ ਸਿੰਘ ਰਹਿੰਦੇ ਨੇ ਤੇ ਜਦੋਂ ਦਰਸ਼ਨ ਕਰਨ ਵਾਸਤੇ ਆਨੰਦਪੁਰ ਸਾਹਿਬ ਆਉਂਦੇ ਨੇ, ਰਾਹ ਵਿੱਚ ਕੋਈ ਹਿੰਦੂ ਕੋਈ ਤੁਰਕਾਂ ਦਾ ਪਿੰਡ ਆਉਂਦਾ ਏ ਤਾਂ ਉਹਦੇ ਖਾਲਸੇ ਨਾਲ ਕੋਈ ਅੜੀ ਕਰਦੇ ਨੇ ਤੇ ਗੁਰੂ ਕੇ ਖਾਲਸੇ ਉਹਨਾਂ ਨੂੰ ਆਪਣਾ ਤੇਜ ਪ੍ਰਤਾਪ ਵਿਖਾਉਂਦੇ ਹਨ, ਤੁਰਕਾਂ ਨੂੰ ਹਿੰਦੂਆਂ ਨੂੰ ਆਪਣਾ ਤੇਜ ਦੱਸਦੇ ਨੇ। ਔਰ ਗੁਰੂ ਕੀ ਨਿਜ ਨਿਜ ਪਾਸ ਪਹਿਲਾਂ ਜਿਹੜਾ ਕੋਈ ਸਿੱਖ ਆਪਣੇ ਦਸਵੰਧ ਦੀ ਰਕਮ ਕੱਢਦਾ ਸੀ ਉਹ ਮਸੰਦਾਂ ਨੂੰ ਦਿੰਦਾ ਸੀ, ਪਰ ਹੁਣ ਮਸੰਦ ਪ੍ਰਥਾ ਮਹਾਰਾਜ ਨੇ ਖਤਮ ਕਰਤੀ, ਜਿਸ ਕਰਕੇ ਜੋ ਵੀ ਕੋਈ ਆਪਣੀ ਕਿਰਤ ਕਮਾਈ ਦੇ ਵਿੱਚੋਂ ਹਿੱਸਾ ਰੱਖਦਾ ਏ ਉਹ ਆਪਣੇ ਘਰ ਦੇ ਵਿੱਚ ਹੀ ਇੱਕ ਪਾਸੇ ਸਾਂਭੀ ਜਾਂਦਾ ਏ। ਰੱਖੇ ਸਗਰੇ ਸਾਂਭ ਅਵਾਸ ਸਾਰੇ ਗੁਰੂ ਕੇ ਸਿੱਖ ਆਪਣੇ ਘਰ ਦੇ ਵਿੱਚ ਇੱਕ ਕੋਈ ਵੱਖਰਾ ਕਹਿੰਦੇ ਵੀ ਭਾਂਡਾ ਕੋਈ ਗੋਲਕ ਲਾ ਲੈਂਦੇ ਨੇ ਤੇ ਉਹਦੇ ਵਿੱਚ ਦਸਵੇਂ ਦਸਵੰਧ ਦੀ ਰਕਮ ਜਮ੍ਹਾਂ ਕਰੀ ਜਾਂਦੇ ਹਨ। ਦਰਸ਼ਨ ਕੋ ਸੋ ਚੱਲਿਆ ਤੇ ਜਦੋਂ ਕਿਤੇ ਗੁਰੂ ਕੇ ਸਿੱਖ ਗੁਰੂ ਕੀ ਸੰਗਤ ਦਰਸ਼ਨ ਕਰਨ ਆਨੰਦਪੁਰ ਸਾਹਿਬ ਆਉਂਦੀ ਹੈ ਤੇ ਸਾਰੀ ਭੇਡਾ ਹੁਣ ਸਿੱਧੀ ਸੰਗਤ ਮਹਾਰਾਜ ਦੇ ਹਜ਼ੂਰ ਚੜਾਉਂਦੀ ਹੈ। ਪਹਿਲਾਂ ਵਿਧੀ ਇਹ ਸੀ ਵੀ ਭਾਵੇਂ ਸੰਗਤ ਆਪ ਵੀ ਚੱਲ ਕੇ ਆਉਂਦੀ ਸੀ, ਪਰ ਉਹਨਾਂ ਦੀ ਜੋ ਕੁਝ ਵੀ ਭੇਡਾ ਸੀ ਉਹ ਮਸੰਦਾਂ ਦੇ ਰਾਹੀ ਮਹਾਰਾਜ ਦੇ ਅੱਗੇ ਰੱਖੀ ਜਾਂਦੀ ਸੀ। ਸੰਗਤ ਵੀ ਆ ਜਾਂਦੀ ਸੀ ਕਈ ਨਾਲ, ਕਈ ਨਹੀਂ ਵੀ ਸੀ ਆਉਂਦੇ, ਪਰ ਜਿਹੜੇ ਆਏ ਆ ਜਾਂ ਜਿਹੜੇ ਨਹੀਂ ਆਏ ਉਹਨਾਂ ਦੀ ਭੇਡਾ ਉਹਨਾਂ ਦੇ ਪੈਸੇ ਮਸੰਦ ਉਹਦੇ ਕੋਲ ਹੁੰਦੇ ਸਨ। ਜਿਹੜਾ ਇਲਾਕੇ ਦਾ ਕੋਈ ਮਸੰਦ ਸੀ ਉਹ ਮਸੰਦ ਹੀ ਮਹਾਰਾਜ ਅੱਗੇ ਰੱਖਦਾ ਹੁੰਦਾ ਸੀ ਜੋ ਕੁਝ ਰੱਖਣਾ, ਪਰ ਹੁਣ ਮਹਾਰਾਜ ਸਾਹਿਬ ਜੀ ਨੇ ਗੁਰਸੰਗਤ ਕੀਨੀ ਖਾਲਸਾ, ਖਾਲਸਾ ਵੀ ਸਿੱਧਾ ਸੰਗਤ ਨੂੰ ਆਪਣੇ ਅਧੀਨ ਕਰ ਲਿਆ ਦਸਵੇਂ ਪਾਤਸ਼ਾਹ ਨੇ। ਹੁਣ ਜਿਹੜਾ ਵੀ ਕੋਈ ਦਸਵੇਂ ਦਸਵੰਧ ਦੀ ਰਕਮ ਕੱਢ ਕੇ ਲੈ ਕੇ ਆਉਂਦਾ ਤੇ ਮਹਾਰਾਜ ਨੂੰ ਆਪ ਅਰਪਣ ਕਰਦਾ ਏ। ਛੁੱਟੇ ਮਸੰਦਾਂ ਤੇ ਸਭ ਸੰਗਤ ਇਹਨੇ ਮਸੰਦਾਂ ਦੇ ਕੋਲ ਮਹਾਰਾਜ ਨੇ ਸੰਗਤਾਂ ਨੂੰ ਛਡਾ ਲਿਆ, ਭਾਵ ਜੋ ਮਸੰਦ ਸੰਗਤਾਂ ਨੂੰ ਤੰਗ ਕਰਦੇ ਸਨ ਇਹ ਮਸੰਦ ਸੰਗਤਾਂ ਦੇ ਗਲੋਂ ਲਾ ਦਿੱਤੇ। ਰੰਗਤ ਤੇ ਕਹਿੰਦੇ ਵੀ ਅੱਜ ਵੀ ਤਰ੍ਹਾਂ ਦੀ ਇਹ ਜਿਹੜੀ ਰੰਗਤ ਚੜ ਗਈ ਹੁਣ ਆਪ ਹੀ ਸਾਰੇ ਜਿਹੜੇ ਹਨ ਇਸ ਪ੍ਰਕਾਰ ਦੇ ਨਾਲ
ਗ੍ਰਹੀਆਂ ਕਰਦੇ ਨੇ ਆਪਣੇ ਘਰ ਦੇ ਵਿੱਚੋਂ ਮਾਇਆ ਇਕੱਠੀ ਕਰਕੇ ਤੇ ਗੁਰੂ ਸਾਹਿਬ ਜੀ ਨੂੰ ਚੜਾਉਂਦੇ ਹਨ। ਨਵੀਂ ਰੰਗਤ ਚੜੀ ਹੈ, ਨਵੀਂ ਮਰਿਆਦਾ ਆਰੰਭ ਹੋ ਗਈ ਹੈ। ਇੱਕ ਦਿਨ ਦੀ ਗੱਲ ਹੈ ਵੀ ਉੱਚੇ ਥਾਂ ਤੇ ਟਿੱਬੇ ਦੇ ਉੱਤੇ ਪਹਾੜੀ ਦੇ ਉੱਤੇ ਕਲਗੀਧਰ ਮਹਾਰਾਜ ਸਾਹਿਬ ਬਿਰਾਜਮਾਨ ਹੋ ਕੇ ਆਨੰਦਪੁਰ ਦੇ ਚਾਰ ਸਵੇਰੇ ਵੇਖ ਰਹੇ ਸਨ। ਗੁਰੂ ਮਹਾਰਾਜ ਕਲਗੀਧਰ ਸਾਹਿਬ ਜੀ ਨੇ ਦੂਰੋਂ ਹੀ ਕਹਿੰਦੇ ਵੀ ਘੋੜ ਸਵਾਰ ਕੁਝ ਆਨੰਦਪੁਰ ਨੂੰ ਆਉਂਦੇ ਵੇਖੇ। ਕੀ ਵੇਖਦੇ ਆ ਵੀ ਪਹਿਲਾਂ ਤਾਂ ਉਹ ਸਤਲੁਜ ਦਰਿਆ ਪਾਰ ਕਰਕੇ ਤੇ ਸਿੱਧਾ ਜਿੱਥੇ ਮਹਾਰਾਜ ਬੈਠੇ ਨੇ ਉੱਧਰ ਨੂੰ ਆ ਰਹੇ ਨੇ ਚਾਰ ਪੰਜ ਘੋੜ ਸਵਾਰ। ਪਰ ਜਦੋਂ ਮਹਾਰਾਜ ਦੇ ਨੇੜੇ ਜੇ ਆ ਗਏ ਤੇ ਉੱਥੋਂ ਫਿਰ ਵਾਪਸ ਮੁੜ ਗਏ, ਜਿਹਨੂੰ ਅੱਜ ਕੱਲ੍ਹ ਆਪਾਂ ਕਹਿੰਦੇ ਨਾ ਵੀ ਯੂ ਟਰਨ ਲੈ ਲਿਆ, ਵੀ ਬਿਲਕੁਲ ਵਾਪਸ ਮੁੜਦੇ ਪੈਰੀ ਸਤਲੁਜ ਦਰਿਆ ਵੱਲ ਨੂੰ ਹੀ ਵਾਪਸ ਮੁੜ ਗਏ। ਕਲਗੀਧਰ ਮਹਾਰਾਜ ਵੇਖ ਰਹੇ ਸਨ ਵੀ ਪਹਿਲਾਂ ਕੁਝ ਘੋੜ ਸਵਾਰ ਆਨੰਦਪੁਰ ਨੂੰ ਆ ਰਹੇ ਨੇ, ਹੁਣ ਇੱਕਦਮ ਬਿਨਾਂ ਕਾਰਨ ਹੀ ਵਾਪਸ ਮੁੜ ਗਏ। ਇਹ ਵੇਖ ਕੇ ਇੱਕ ਆਪਣੇ ਲਾਗੇ ਮਹਾਰਾਜ ਨੇ ਸਿੱਖ ਭੇਜਿਆ ਵੀ ਜਾ ਪਤਾ ਕਰਕੇ ਆ, ਇਹਨਾਂ ਨੂੰ ਜਾ ਕੇ ਪੁੱਛੋ ਵੀ ਕੌਣ ਹੋ ਤੁਸੀਂ, ਕਿੱਥੋਂ ਆਏ ਹੋ, ਕੀ ਕਾਰਨ ਸੀ ਇਹਨੂੰ ਆ ਰਹੇ, ਵਾਪਸ ਕਿਉਂ ਮੁੜ ਗਏ ਹੋ। ਮਹਾਰਾਜ ਦਾ ਹੁਕਮ ਪਾ ਕੇ ਉਹ ਸਿੱਖ ਦੌੜਦਾ ਹੋਇਆ ਗਿਆ ਤੇ ਜਾ ਕੇ ਉਹਨਾਂ ਘੋੜ ਸਵਾਰਾਂ ਨੂੰ ਪੁੱਛਿਆ ਵੀ ਕੀ ਕਾਰਨ ਹੈ ਵੀ ਪਿਛਾਂਹ ਨੂੰ ਮੁੜ ਗਏ ਤੇ ਕੌਣ ਹੋ ਤੁਸੀਂ। ਉਹਨਾਂ ਨੇ ਝੂਠੀ ਬੋਲ ਦਿੱਤਾ, ਕਹਿਣ ਲੱਗੇ ਵੀ ਅਸੀਂ ਬਰਾੜ ਹਾਂ, ਇਹ ਮਾਲਵੇ ਦੇ ਬਰਾੜ ਹੁੰਦੇ ਨੇ, ਮਹਾਰਾਜ ਨਾਲ ਫੌਜ ਵਿੱਚ ਵੀ ਰਹੇ ਨੇ ਦਸਵੇਂ ਪਾਤਸ਼ਾਹ ਦੇ, ਤੇ ਇਹਨਾਂ ਬਰਾੜਾਂ ਦੀ ਬੰਸ ਚੋਂ ਸੰਤ ਜਰਨੈਲ ਸਿੰਘ ਦੀ ਪਿੰਡਰਾਂ ਵਾਲੇ ਹੋਏ ਨੇ, ਉਹ ਵੀ ਇਹਨਾਂ ਬਰਾੜਾਂ ਦੇ ਪਰਿਵਾਰਾਂ ਚੋਂ ਹੀ ਹੋਏ ਨੇ, ਇਹ ਬਰਾੜ ਹੈ ਨਹੀਂ ਸਨ, ਪਰ ਉਹ ਝੂਠ ਹੀ ਸਿੱਖ ਨੂੰ ਕਹਿ ਦਿੱਤਾ ਵੀ ਅਸੀਂ ਬਰਾੜ ਹਾਂ ਤੇ ਇੱਧਰ ਕਿਸੇ ਕੰਮ ਆਏ ਸਾਂ। ਉਹ ਸੁਣ ਕੇ ਸਿੱਖ ਨੇ ਆ ਕੇ ਜਦੋਂ ਕਲਗੀਧਰ ਜੀ ਨੂੰ ਦੱਸਿਆ ਵੀ ਮਹਾਰਾਜ, ਉਹ ਕਹਿੰਦੇ ਵੀ ਅਸੀਂ ਬਰਾੜ ਹਾਂ ਤੇ ਕਿਸੇ ਕੰਮ ਆਏ ਸੀ ਤੇ ਹੁਣ ਵਾਪਸ ਚੱਲੇ ਹਾਂ। ਫਿਰ ਮਹਾਰਾਜ ਸਾਹਿਬ ਜੀ ਹੱਸ ਪਏ, ਕਹਿੰਦੇ ਝੂਠ ਬੋਲਦੇ ਆ, ਇਹ ਬਰਾੜ ਨਹੀਂ ਹੈ, ਜਾਓ ਪੰਜ ਛੇ ਸਿੰਘਾਂ ਨੂੰ ਆਉਂਦੇ ਜਾ ਕੇ ਤੇ ਇਹਨਾਂ ਨੂੰ ਇੱਥੇ ਸਾਡੇ ਕੋਲ ਲੈ ਕੇ ਆਓ। ਪਾਤਸ਼ਾਹ ਕਹਿੰਦੇ ਜਾ ਕੇ ਉਹਨਾਂ ਘੋੜ ਸਵਾਰਾਂ ਨੂੰ ਮੋੜ ਕੇ ਲਿਆਓ, ਇਹਨਾਂ ਨੂੰ ਜਾਣ ਨਹੀਂ ਦੇਣਾ, ਸਾਡੇ ਕੋਲ ਪੇਸ਼ ਕਰੋ ਲਿਆ ਕੇ। ਇੱਥੇ ਜਦੋਂ ਸਾਡੇ ਕੋਲ ਆਉਣਗੇ ਅਸੀਂ ਪਰਖਾਂਗੇ ਵੀ ਕਿੱਧਰੋਂ ਆਏ ਨੇ ਤੇ ਕੌਣ ਹਨ, ਚੰਗੀ ਤਰ੍ਹਾਂ ਵੇਖਾਂਗੇ। ਸਮੁਦਾਏ ਸੋ ਲਿਆਏ। ਉਹ ਗੁਰੂ ਕੇ ਪੰਜ ਸੱਤ ਸਿੰਘ ਦੌੜਦੇ ਗਏ, ਜਾ ਕੇ ਆਵਾਜ਼ ਮਾਰੀ ਘੋੜਿਆਂ ਵਾਲਿਆਂ ਨੂੰ, ਕਹਿੰਦੇ ਖੜ ਜਾਓ। ਉਹ ਕਹਿੰਦੇ ਕੀ ਗੱਲ, ਕਹਿੰਦੇ ਤੁਹਾਨੂੰ ਨਹੀਂ ਪਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਦ ਰਹੇ ਨੇ। ਅਤੇ ਅੱਗੋਂ ਕਹਿੰਦੇ ਜੀ ਅਸੀਂ ਕਿਤੇ ਜਾਣਾ, ਸਿੰਘ ਕਹਿੰਦੇ ਜਿੱਥੇ ਜਾਣਾ ਚਲੇ ਜਾਇਓ, ਤੁਹਾਨੂੰ ਕੋਈ ਰੋਕ ਨਹੀਂ, ਪਰ ਇੱਕ ਵਾਰ ਤਾਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਜਾਣਾ ਹੀ ਪਵੇਗਾ। ਇਵੇਂ ਕਹਿ ਕੇ ਲਾਲੇ ਅੱਗੇ ਗੁਰੂ ਕੇ ਸਿੰਘਾਂ ਨੇ, ਹੁਣ ਸਿੰਘਾਂ ਅੱਗੇ ਜ਼ੋਰ ਵੀ ਕੀ ਚੱਲਣਾ ਸੀ ਜੇ ਅੱਗੇ ਚੁੱਪ ਕਰਕੇ ਮਾਨਤੀ ਤੁਰ ਪਏ। ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਜਿੱਥੇ ਸੁਭਾਏ ਮਾਨ ਨੇ ਮਹਾਰਾਜ ਦੇ ਅੱਗੇ ਲਿਆ ਕੇ ਉਹਨਾਂ ਨੂੰ ਖੜਿਆ ਕਰ ਦਿੱਤਾ। ਹੁਣ ਜਦੋਂ ਆ ਹੀ ਗਏ ਤੇ ਘੋੜਿਆਂ ਤੋਂ ਉਤਰੇ ਨੇ ਤੇ ਉਤਰ ਕੇ ਮਹਾਰਾਜ ਜੀ ਨੂੰ ਭੇਟਾ ਰੱਖ ਕੇ ਮੱਥਾ ਟੇਕਿਆ ਇਹਨਾਂ ਘੋੜ ਸਵਾਰਾਂ ਨੇ। ਮਹਾਰਾਜ ਸਾਹਿਬ ਜੀ ਦੇ ਕਮਲ ਵਰਗੇ ਚਰਨ ਕਮਲਾਂ ਨੂੰ ਪਰਸਿਆ, ਸ਼ੋਭ ਪ੍ਰਾਪਤ ਕੀਤੀ ਚਰਨਾਂ ਦੇ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਬੂਝੇ ਪ੍ਰਥਮ ਕਹੋ ਕਿਵੇਂ ਆਏ। ਪਾਤਸ਼ਾਹ ਨੇ ਪੁੱਛਿਆ ਵੀ ਪਹਿਲਾਂ ਜਦ ਅਸਾਂ ਪੁੱਛ ਕੇ ਭੇਜਿਆ ਸੀ ਵੀ ਤੁਸੀਂ ਕੌਣ ਹੋ ਤੇ ਕਿਵੇਂ ਤੁਸੀਂ ਇੱਥੇ ਆਏ ਹੋ, ਤੇ ਜਿਹੜਾ ਸਾਡਾ ਸਿੱਖ ਤੁਹਾਡੇ ਕੋਲ ਪੁੱਛਣ ਗਿਆ ਸੀ। ਉਹ ਭਾਈ ਬਹਿਲੋ ਕੇ ਗੁਰਦਾਸ ਤੋਂ ਝੂਠ ਕਿਉਂ ਬੋਲਿਆ ਵੀ ਅਸੀਂ ਬਰਾੜ ਹਾਂ। ਇਹ ਭਾਈ ਬਹਿਲੋ ਜੀ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਬੜੀ ਸੇਵਾ ਕਰਨ ਵਾਲੇ ਹੋਏ ਨੇ, ਇਹਨਾਂ ਦਾ ਜ਼ਿਕਰ ਅੱਗੇ ਹੋਰ ਜਾ ਕੇ ਆ ਜਾਵੇਗਾ। ਇਹਨਾਂ ਦੀ ਵੰਸ਼ ਦੇ ਵਿੱਚੋਂ ਸੀ ਇਹ ਗੁਰਦਾਸ ਮਸੰਦ। ਗੁਰੂ ਹਰਿ ਸਾਹਿਬ ਨੇ ਬਾਬੇ ਰਾਮ ਰਾਏ ਦੇ ਨਾਲ ਇਹਨੂੰ ਦਿੱਲੀ ਭੇਜਿਆ ਸੀ, ਅਤੇ ਇਹ ਮਹਾਰਾਜ ਕਲਗੀਧਰ ਸਾਹਿਬ ਜੀ ਜਾਣਦੇ ਸਨ, ਇਹਨੂੰ ਪਛਾਣਦੇ ਵੀ ਸਨ ਚੰਗੀ ਤਰ੍ਹਾਂ, ਜਿਸ ਕਰਕੇ ਮਹਾਰਾਜ ਕਹਿੰਦੇ ਉਹ ਭਾਈ ਬਹਿਲੋ ਦੇ ਗੁਰਦਾਸ ਮਸੰਦ, ਜਦੋਂ ਅਸੀਂ ਪਹਿਲਾਂ ਸਿੱਖ ਭੇਜਿਆ ਉਹਨੂੰ ਝੂਠ ਤੂੰ ਕਿਉਂ ਬੋਲਿਆ ਵੀ ਅਸੀਂ ਬਰਾੜ ਹਾਂ,
ਵੀ ਜਦੋਂ ਕਿ ਤੁਸੀਂ ਬਰਾੜ ਨਹੀਂ ਸੀ ਕਹਿ ਸਕਦੇ ਸੀ ਵੀ ਅਸੀਂ ਭਾਈ ਮਹਿਲੋ ਦੀ ਵੰਸ਼ ਵਿੱਚੋਂ ਹਾਂ। ਸੁਣ ਗੁਰਦਾਸ ਸੱਚ ਤਬ ਕਹਿਓ। ਤੇ ਜਦੋਂ ਮਹਾਰਾਜ ਨੇ ਪੁੱਛਿਆ ਤਾਂ ਉਹ ਭਾਈ ਗੁਰਦਾਸ ਜਿਹੜਾ ਮਸੰਦ ਸੀ ਮਹਾਰਾਜ ਦਾ ਹੁਕਮ ਸੁਣ ਕੇ ਹੱਥ ਜੋੜ ਕੇ ਨੇ ਸੱਚੋ ਸਾਚੀ ਗੱਲ ਦੱਸ ਦਿੱਤੀ ਵੀ ਅਸੀਂ ਝੂਠ ਮਾਰ ਕੇ ਕਿਉਂ ਮੁੜ ਲੱਗੇ ਸਾਂ। ਕਹਿਣ ਲੱਗੇ ਮਹਾਰਾਜ ਅਸਲ ਦੇ ਵਿੱਚ ਗੱਲ ਇਹ ਹੈ ਵੀ ਅਸੀਂ ਇੱਧਰੋਂ ਤੇ ਉੱਧਰੋਂ ਡਰ ਬਹੁਤ ਗਏ ਸਾਂ। ਇੱਧਰੋਂ ਭਾਵ ਵੀ ਆਪ ਜੀ ਦੇ ਕੋਲੋਂ ਡਰ ਗਏ ਸੀ ਅਤੇ ਉੱਧਰੋਂ ਭਾਵ ਵੀ ਅਸੀਂ ਜਿਹੜਾ ਦੇਹਰਾਦੂਨ ਤੋਂ ਪੰਜਾਬ ਕੋਰ ਦੇ ਕੋਲੋਂ ਭੱਜ ਕੇ ਆਏ ਹਾਂ, ਉੱਧਰੋਂ ਅਸੀਂ ਡਰੇ ਹੋਏ ਭੱਜ ਕੇ ਤੁਹਾਡੀ ਸ਼ਰਨ ਆਏ ਸੀ, ਇੱਧਰ ਜਦੋਂ ਆਏ ਤਾਂ ਇੱਧਰ ਤੁਹਾਡੇ ਕੋਲੋਂ ਡਰ ਗਏ। ਮਹਾਰਾਜ ਸਾਨੂੰ ਇੱਥੋਂ ਪਤਾ ਲੱਗਾ ਵੀ ਖਬਰ ਮਿਲੀ ਹੈ ਵੀ ਗਰੀਬ ਨਵਾਜ ਸਤਿਗੁਰੂ ਜੀ ਤੁਸੀਂ ਮਸੰਦਾਂ ਨੂੰ ਬਹੁਤ ਮਾਰ ਕਰ ਰਹੇ ਹੋ ਅਤੇ ਇਸ ਕਰਕੇ ਅਸੀਂ ਡਰ ਗਏ। ਅਤੇ ਮਹਾਰਾਜ ਕਹਿੰਦੇ ਤੁਸੀਂ ਦੇਹਰਾਦੂਨ ਤੋਂ ਕਿਉਂ ਆਏ? ਅਤੇ ਬਹਿਲੋ ਕਾ ਗੁਰਦਾਸ ਮਸੰਦ ਕਹਿਣ ਲੱਗਾ, ਮਹਾਰਾਜ ਜਦੋਂ ਤੁਸੀਂ ਪਾਉਂਟਾ ਸਾਹਿਬ ਗਏ ਸੀ ਨਾ ਅਤੇ ਪਾਉਂਟੇ ਸਾਹਿਬ ਤੋਂ ਭਾਈ ਬਾਬੇ ਰਾਮ ਰਾਏ ਦੀ ਘਰਵਾਲੀ ਪੰਜਾਬ ਕੌਰ ਨੇ ਤੁਹਾਨੂੰ ਸੱਦਿਆ ਸੀ ਵੀ ਮਹਾਰਾਜ ਮਸੰਦ ਬੜਾ ਤੰਗ ਕਰਦੇ ਨੇ, ਅਤੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਜਦੋਂ ਦੇਹਰਾਦੂਨ ਜਾ ਕੇ ਮਹਾਰਾਜ ਤੁਸੀਂ ਮਸੰਦਾਂ ਨੂੰ ਕੜਾਹੇ ਦੇ ਵਿੱਚ ਤਲ ਤਲ ਕੇ ਮਾਰਿਆ ਸੀ ਪੰਜਾਬ ਤੁਸੀਂ ਤੇ ਮਹਾਰਾਜ ਮਸੰਦਾਂ ਨੂੰ ਸਜ਼ਾ ਦੇ ਕੇ ਅਤੇ ਪਾਉਂਟਾ ਸਾਹਿਬ ਵਾਪਸ ਆ ਗਏ, ਉੱਥੋਂ ਆਨੰਦਪੁਰ ਸਾਹਿਬ ਆ ਗਏ, ਪਰ ਮਹਾਰਾਜ ਮੈਂ ਪੰਜਾਬ ਕੌਰ ਦੇ ਕੋਲ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਿਹਾ। ਜਿਹੜੇ ਮਹਾਰਾਜ ਕੁਝ ਮਸੰਦ ਤਾਂ ਮਾਰੇ ਗਏ, ਜਿਹੜੇ ਕੁਝ ਥੋੜੀ ਜਿਹੀ ਸਜ਼ਾ ਪਾ ਕੇ ਬਜੇ ਬੁਝੇ ਸਨ, ਜਿਹੜੇ ਦੇਹਰਾਦੂਨ ਪੰਜਾਬ ਕੋਲ ਦੇ ਕੋਲ ਰਹਿੰਦੇ ਸਨ, ਉਹ ਮਹਾਰਾਜ ਮੇਰੇ ਨਾਲ ਵੈਰ ਰੱਖਣ ਲੱਗ ਪਏ, ਉਹ ਤਾਂ ਮੇਰੇ ਨਾਲ ਖਾਰ ਖਾਣ ਲੱਗ ਪਏ ਸਾਰੇ। ਸਤਿਗੁਰ ਕੋ ਲਿਆਇਓ। ਉਹ ਸਾਰੇ ਇਹ ਗੱਲ ਤੇ ਪੱਕੇ ਹੋ ਗਏ ਵੀ ਇਹ ਜਿਹੜਾ ਬਹਿਲੋ ਕਾ ਗੁਰਦਾਸ ਹੈ ਨਾ, ਇਹੀ ਕਹਿੰਦੇ ਦੇਹਰਾਦੂਨ ਤੋਂ ਜਾ ਕੇ ਪਾਉਂਟਾ ਸਾਹਿਬ ਗੁਰੂ ਗੋਬਿੰਦ ਸਿੰਘ ਨੂੰ ਇੱਥੇ ਲੈ ਕੇ ਆਇਆ, ਜਦੋਂ ਕਿ ਮਹਾਰਾਜ ਉਹ ਤਾਂ ਬੀਬੀ ਪੰਜਾਬ ਕੌਰ ਨੇ ਤੁਹਾਨੂੰ ਸੁਨੇਹਾ ਭੇਜਿਆ ਸੀ ਅਤੇ ਮੈਂ ਤਾਂ ਇੱਕ ਉਹਦਾ ਸੁਨੇਹਾ ਉਹਦੀ ਚਿੱਠੀ ਲੈ ਕੇ ਤੁਹਾਡੇ ਕੋਲ ਆਇਆ ਸੀ, ਪਰ ਉਹਨਾਂ ਸਾਰਿਆਂ ਨੇ ਮੇਰੇ 'ਤੇ ਅੱਖ ਰੱਖ ਲਈ ਵੀ ਇਹ ਬਹਿਲੋ ਅਤੇ ਗੁਰਦਾਸ ਨੇ ਹੀ ਗੁਰੂ ਸਾਹਿਬ ਨੂੰ ਇੱਥੇ ਲਿਆਇਆ ਲਿਆਂਦਾ ਹੈ। ਅਤੇ ਮਹਾਰਾਜ ਦੇ ਨਾਲ ਸਲਾਹ ਕਰਕੇ ਇਹਨੇ ਹੀ ਸਾਡੇ ਕਈ ਮਸੰਦ ਜਿਉਂਦੇ ਮਰਵਾ ਦਿੱਤੇ ਆ ਅਤੇ ਸਾਨੂੰ ਵੀ ਬੜੀ ਮਾਰ ਕੁੱਟ ਪਵਾਈ ਆ। ਪੰਜਾਬ ਮਹਾਰਾਜ ਕੁਝ ਮਸੰਦ ਤਾਂ ਤੁਸੀਂ ਮਾਰ ਦਿੱਤੇ, ਪਰ ਜਿਹੜੇ ਕੁਝ ਮਸੰਦ ਬਚੇ ਸਨ ਉਹ ਪੰਜਾਬ ਕੋਰ ਨੂੰ ਕਹਿੰਦੇ ਮੇਰੇ ਖਿਲਾਫ਼ ਭੜਕਾਉਂਦੇ ਰਹੇ, ਮੇਰੇ ਖਿਲਾਫ਼ ਚੁੱਕਣਾ ਦਿੰਦੇ ਰਹੇ, ਤੇ ਉਹ ਇਸ ਤਰ੍ਹਾਂ ਮੇਰੀਆਂ ਸ਼ਿਕਾਇਤਾਂ ਲਾਉਂਦੇ ਜਾਣ ਬੁੱਝ ਕੇ, ਭਾਵੇਂ ਵੀ ਮੈਂ ਬਾਬੇ ਰਾਮ ਰਾਏ ਕੋਲ ਵਫ਼ਾਦਾਰੀ ਨਿਭਾਈ ਹੈ ਮਹਾਰਾਜ, ਪਰ ਮੇਰੀਆਂ ਸ਼ਿਕਾਇਤਾਂ ਇੱਦਾਂ ਹੋਣ ਲੱਗ ਪਈਆਂ ਵੀ ਪੰਜਾਬ ਕੌਰ ਜੀ ਜਿਹੜਾ ਬਹਿਲੋ ਕਾ ਗੁਰਦਾਸ ਹੈ ਨਾ, ਇਹ ਬਹੁਤ ਮਾਇਆ, ਇਹ ਬਹੁਤ ਧਨ ਤੁਹਾਡੇ ਖਜ਼ਾਨੇ ਚੋਂ ਚੋਰੀ ਕਰਦਾ ਏ। ਮਹਾਰਾਜ ਇਹ ਮਸੰਦ ਜਿਹੜੇ ਸਨ ਨਾ ਮੇਰੀਆਂ ਸ਼ਿਕਾਇਤਾਂ ਪੰਜਾਬ ਕੌਰ ਦੇ ਕੋਲ ਕਰਦੇ ਰਹੇ, ਪਰ ਕੁਝ ਕੁ ਦਿਨ ਤਾਂ ਪੰਜਾਬ ਕੌਰ ਨੇ ਬਾਬੇ ਰਾਮ ਰਾਏ ਦੇ ਘਰੋਂ ਜਿਹੜੀ ਮਾਈ ਹੈ ਉਹਨੇ ਮੇਰੇ 'ਤੇ ਵਿਸ਼ਵਾਸ ਰੱਖਿਆ ਵੀ ਗੁਰਦਾਸ ਇੱਦਾਂ ਨਹੀਂ ਕਰ ਸਕਦਾ, ਕੁਝ ਦਿਨ ਤਾਂ ਮਹਾਰਾਜ ਉਹਨੇ ਮੇਰੇ ਖਿਲਾਫ਼ ਹੁੰਦੀਆਂ ਗੱਲਾਂ ਮੰਨੀਆਂ ਨਾ ਮੇਰੇ ਪਰ ਕੁਛ ਕਰ ਸਾਨੀ, ਪਰ ਚੁਗਲਾ ਨੇ ਸਹਿਜੇ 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 ਕਰਕੇ ਉਹ ਮੇਰੇ ਖਿਲਾਫ਼ ਮਾਤਾ ਪੰਜਾਬ ਕੌਰ ਨੂੰ ਹੁਣ ਕਰ ਹੀ ਦਿੱਤਾ ਹੈ, ਜਿਸ ਕਰਕੇ ਮਹਾਰਾਜ ਇਹ ਭਾਈ ਗੁਰਦਾਸ ਦਸਵੇਂ ਪਾਤਸ਼ਾਹ ਦੱਸ ਰਿਹਾ ਵੀ ਮਹਾਰਾਜ ਹੁਣ ਮੇਰੇ 'ਤੇ ਕੁਝ ਖਿੱਚ ਗਈ ਹੈ, ਮੇਰੇ 'ਤੇ ਉਹਦੀ ਹੁਣ ਕੋਈ ਨਾਰਾਜ਼ਗੀ ਹੋ ਗਈ ਹੈ, ਮੈਨੂੰ ਪਕੜਨ ਵਾਸਤੇ ਹਰ ਵੇਲੇ ਸਮਾਂ ਤੱਕਦੀ ਰਹਿੰਦੀ ਵੀ ਕਦੋਂ ਕੋਈ ਮੌਕਾ ਮਿਲੇ ਤੇ ਬਹਿਲੋ ਕੇ ਗੁਰਦਾਸ ਨੂੰ ਮੈਂ ਕੈਦ ਕਰਵਾ ਦਿਆਂ। ਸੰਗ ਗਾਇਓ ਨਹੀਂ, ਇੰਨੀ ਗੱਲ ਜ਼ਰੂਰ ਹੈ ਵੀ ਨਿਸ਼ੰਗ ਹੋ ਕੇ ਤਾਂ ਮੈਨੂੰ ਨਹੀਂ ਫੜਾਇਆ, ਸਿੱਧਾ ਤਾਂ ਨਹੀਂ ਇੱਦਾਂ ਆ ਕੇ ਕਿਹਾ ਵੀ ਫੜ ਲਓ ਗੁਰਦਾਸ ਮਸੰਦ ਨੂੰ, ਮੇਰੇ ਸਾਹਮਣੇ ਸਿੱਧੀ ਤਾਂ ਇਹ ਗੱਲ ਨਹੀਂ ਕਹੀ, ਪਰ ਅੰਦਰ ਖਾਤੇ ਮੈਨੂੰ ਪਕੜਨ ਵਾਸਤੇ ਵਿਅੰਤਾ ਬਣਾਉਣ ਲੱਗ ਪਏ। ਭਾਈ ਰਾਤ ਕੋ ਇੱਕ ਦਿਨ ਮਹਾਰਾਜ ਸਾਰਾ ਬਤੀਤ ਹੋ ਗਿਆ ਤੇ ਰਾਤ ਨੂੰ ਮੈਂ ਜਦੋਂ ਸੌਣ ਲੱਗਾ ਤੇ ਮੈਨੂੰ ਕਿਸੇ ਨੇ ਆ ਕੇ ਕਿਹਾ ਉਹ ਬਹਿਲੋ ਕੇ ਗੁਰਦਾਸ ਤੂੰ ਨਿਸ਼ਚਿੰਤ ਹੋ ਕੇ ਸੁੱਤਾ ਏ, ਅੱਜ ਰਾਤ ਤੈਨੂੰ ਫੜ ਕੇ ਮਾਰਨ ਦੀ ਤਿਆਰੀ ਹੈ,
ਕਿਹੜੇ ਚੱਕਰਾਂ 'ਚ ਪਿਆ ਹੈ ਜੇ ਬਚਣਾ ਚਾਹੁੰਦਾ ਤੇ ਭੱਜਦਾ ਦੇਹਰਾਦੂਨ ਛੱਡ ਕੇ ਪੰਜ ਰਜਤ ਪੜ ਧਰ ਦਰ ਤਕਾਇਓ ਤੇ ਮਹਾਰਾਜ ਜਦੋਂ ਮੈਨੂੰ ਪਤਾ ਲੱਗਾ ਵੀ ਜੇ ਮੈਂ ਅੱਜ ਰਾਤ ਇੱਥੇ ਰਹਿ ਗਿਆ ਦੇਹਰਾਦੂਨ ਡੇਰੇ ਦੇ ਵਿੱਚ ਤਾਂ ਮੈਨੂੰ ਫੜ ਲੈਣਗੇ ਜਾਂ ਮਾਰ ਦੇਣਗੇ ਜਿਸ ਕਰਕੇ ਮੈਂ ਉਦੋਂ ਹੀ ਤਿਆਰੀ ਕੀਤੀ ਜਿਹੜੇ ਮੇਰੇ ਚਾਰ ਪੰਜ ਨਾਲ ਦਾਸ ਸਨ ਇਹਨਾਂ ਨੂੰ ਕਿਹਾ ਵੀ ਤਿਆਰ ਹੋ ਜਾਓ ਆਪਾਂ ਰਾਤ ਰਾਤ ਹੀ ਇੱਥੋਂ ਨਿਕਲ ਜਾਣਾ ਤੇ ਤੁਰਦੇ ਸਮੇਂ ਮਹਾਰਾਜ ਪੰਜ ਚਾਂਦੀ ਦੇ ਰੁਪਈਏ ਲੈ ਕਰਕੇ ਉਸ ਵੇਲੇ ਮਸਤਕ ਟੇਕ ਤੁਰਤ ਛੱਡ ਆਇਓ ਮਹਾਰਾਜ ਜੀ ਉਹ ਮੈਂ ਫਿਰ ਵੀ ਇਹ ਮਾਣ ਰੱਖਿਆ ਵੀ ਜਿਹੜਾ ਬਾਬਾ ਰਾਮ ਰਾਏ ਹੈ ਜਿਵੇਂ ਮੇਰਾ ਉਹ ਸਤਿਕਾਰਯੋਗ ਰਿਹਾ ਏ ਉਹਦੀ ਘਰਵਾਲੀ ਪੰਜਾਬ ਕੌਰ ਵੀ ਮੇਰੇ ਲਈ ਤਾਂ ਉਨੀ ਸਤਿਕਾਰਯੋਗ ਹੈ ਨਾਲ ਹੀ ਗੁਰੂ ਘਰ ਦੀ ਅੰਸ਼ ਬੰਸ਼ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਅੰਸ਼ ਬੰਸ਼ ਹੈ ਜਿਸ ਕਰਕੇ ਮੈਂ ਮਹਾਰਾਜ ਬਾਹਰੋਂ ਹੀ ਪੰਜ ਰੁਪਈਏ ਮੱਥਾ ਟੇਕ ਕੇ ਅਰਦਾਸ ਕੀਤੀ ਦਿਲੀ ਦਿਲ ਸ਼ੁਕਰਾਨਾ ਕਰਕੇ ਇਹ ਗੱਲ ਮੈਂ ਕਹਿ ਆਇਆ ਵੀ ਮੈਂ ਤਾਂ ਇਮਾਨਦਾਰੀ ਨਾਲ ਸੇਵਾ ਕੀਤੀ ਸੀ ਪਰ ਫਿਰ ਵੀ ਹੁਣ ਮੈਂ ਚੱਲਦਾ ਹਾਂ ਇੱਥੋਂ ਤੇ ਭਾਈ ਗੁਰਦਾਸ ਕਹਿੰਦਾ ਮਹਾਰਾਜ ਜਦੋਂ ਦੇਹਰਾਦੂਨ ਤੋਂ ਮੈਂ ਜਾਨ ਬਚਾ ਕੇ ਭੱਜਾ ਨਾ ਫਿਰ ਮੈਂ ਸੋਚਿਆ ਵੀ ਹੁਣ ਜਾਵਾਂ ਕਿੱਥੇ ਫਿਰ ਮੇਰੇ ਮਨ 'ਚ ਆਇਆ ਵੀ ਹੋਰ ਕਿੱਥੇ ਜਾਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਚੱਲਦੇ ਹਾਂ ਅਤੇ ਸਤਿਗੁਰੂ ਜੀ ਮੈਂ ਉੱਥੋਂ ਸਿੱਧਾ ਚੱਲ ਕੇ ਆਪ ਜੀ ਦੇ ਕੋਲ ਰਹਿਣ ਵਾਸਤੇ ਆ ਗਿਆ ਸਮੀਪ ਸੁਣੀ ਸੋਧਿਆ ਜਦੋਂ ਤੁਹਾਡਾ ਉਹ ਟਾਸਰਾ ਤੱਕ ਕੇ ਮੈਂ ਤੁਹਾਡੇ ਨੇੜੇ ਆਇਆ ਅਤੇ ਇੱਥੇ ਆ ਕੇ ਭਾਈ ਬਹਿਲੋ ਦਾ ਗੁਰਦਾਸ ਕਹਿੰਦਾ ਮਹਾਰਾਜ ਮੈਨੂੰ ਹੋਰ ਹੀ ਖਬਰ ਪਤਾ ਲੱਗ ਗਈ ਮੈਨੂੰ ਹੋਰ ਹੀ ਇਹ ਆਏ ਸਮੀਪ ਸੁਣੀ ਸੁਧ ਇਹਾਂ ਇੱਥੇ ਮੈਂ ਆ ਕੇ ਕਿਸੇ ਕੋਲੋਂ ਖਬਰ ਪ੍ਰਾਪਤ ਕੀਤੀ ਮੈਨੂੰ ਪਤਾ ਲੱਗਿਆ ਵੀ ਇੱਥੇ ਤਾਂ ਕਲਗੀਧਰ ਸਾਹਿਬ ਜੀ ਤੁਸੀਂ ਮਸੰਦਾਂ ਦੇ ਉੱਤੇ ਬਹੁਤ ਨਾਰਾਜ਼ ਹੋਏ ਹੋ ਅਤੇ ਅਨੰਦਪੁਰ ਸਾਹਿਬ ਤਾਂ ਨੇਤੀ ਕਿਸੇ ਮਸੰਦ ਨੂੰ ਫੜ ਕੇ ਪੁੱਠਾ ਬੰਨਿਆ ਜਾਂਦਾ ਕੋਈ ਹੱਥ ਜੋੜ ਕੇ ਬਚ ਜਾਂਦਾ ਏ ਪਰ ਕੁੱਟ ਉਹਨੂੰ ਵੀ ਪੈਂਦੀ ਹੈ ਅਤੇ ਕਈ ਕੁੱਟ ਖਾਂਦੇ ਖਾਂਦੇ ਮਰ ਜਾਂਦੇ ਨੇ ਜਦੋਂ ਮਹਾਰਾਜ ਮੈਨੂੰ ਇਸ ਗੱਲ ਦਾ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਸੰਦਾਂ ਦੇ ਗੁਨਾਹਾਂ ਦਾ ਕਰਕੇ ਮਸੰਦਾਂ ਨੂੰ ਮਾਰ ਰਹੇ ਨੇ ਅਤੇ ਸਜ਼ਾ ਦੇ ਰਹੇ ਨੇ ਪ੍ਰਥਮੇ ਰਾਮ ਰਾਏ ਕੇ ਪਾਸੇ ਅਤੇ ਮਹਾਰਾਜ ਮੈਂ ਵੀ ਡਰ ਗਿਆ ਅਤੇ ਡਰਦਾ ਹੀ ਮੈਂ ਵਾਪਸ ਮੁੜ ਗਿਆ ਤਾਂ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ ਭਾਈ ਗੁਰਦਾਸ ਤੂੰ ਕਿਹੜਾ ਕੋਈ ਪਾਪ ਕੀਤਾ ਸੀ ਤੂੰ ਕਿਹੜੀ ਗੱਲੋਂ ਡਰਿਆ ਤਾਂ ਗੁਰਦਾਸ ਮਸੰਦ ਕਹਿੰਦਾ ਮਹਾਰਾਜ ਭਾਵੇਂ ਬਿਲਕੁਲ ਠੀਕ ਆ ਵੀ ਮੈਂ ਗੁਰੂ ਘਰ ਦਾ ਕੋਈ ਪੈਸਾ ਨਹੀਂ ਖਾਧਾ ਹੋਰ ਮਸੰਦਾਂ ਵਾਂਗ ਮੈਂ ਕੋਈ ਮਹਾਰਾਜ ਬੇਸ਼ਵਾ ਗਾਮੀ ਨਹੀਂ ਹੋਇਆ ਜਾਂ ਸ਼ਰਾਬਾਂ ਨਹੀਂ ਪੀਤੀਆਂ ਪਰ ਇੱਕ ਗਲਤੀ ਮੈਂ ਵੀ ਕੀਤੀ ਸੀ ਉਹ ਮੈਨੂੰ ਚੇਤੇ ਆ ਗਈ ਮਹਾਰਾਜ ਕਲਗੀਧਰ ਸਾਹਿਬ ਕਹਿੰਦੇ ਕਿਹੜੀ ਗਲਤੀ ਕਹਿੰਦਾ ਮਹਾਰਾਜ ਜਿਸ ਵੇਲੇ ਪ੍ਰਥਮ ਤੁਸੀਂ ਪੜ੍ਹਿਓ ਫਿਰ ਪ੍ਰਥਮੇ ਰਾਮ ਰਾਏ ਕੇ ਪਾਸੇ ਜਦੋਂ ਮਹਾਰਾਜ ਤੁਸੀਂ ਦੇਹਰਾਦੂਨ ਤੋਂ ਰਾਮ ਰਾਏ ਦੇ ਪਾਸ ਮਿਲਣ ਵਾਸਤੇ ਪੌਂਡਾ ਸਾਹਿਬ ਤੋਂ ਦੇਹਰਾਦੂਨ ਗਏ ਸੀ ਸਮਤਾ ਕੇ ਬਾਕ ਪ੍ਰਕਾਸ਼ੇ ਤੇ ਗਰੀਬ ਨਵਾਬ ਸਤਿਗੁਰੂ ਜੀ ਪਹਿਲਾਂ ਤਾਂ ਰਾਮ ਰਾਏ ਤੁਹਾਡੇ ਤੋਂ ਬੜਾ ਡਰਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੌਂਡਾ ਸਾਹਿਬ ਆਏ ਨੇ ਵੀ ਇੱਦਾਂ ਨਾ ਹੋਵੇ ਵੀ ਕਿਤੇ ਇੱਥੇ ਆ ਕੇ ਮੇਰਾ ਦੇਹਰਾਦੂਨ ਜਿਹੜਾ ਹੈ ਇਹਨੂੰ ਲੁੱਟ ਲੈਣ ਮੈਨੂੰ ਮਾਰ ਲੈਣ ਮੈਨੂੰ ਫੜ ਲੈਣ ਅਤੇ ਮਹਾਰਾਜ ਬਾਬਾ ਰਾਮ ਰਾਏ ਇਸ ਗੱਲੋਂ ਡਰ ਗਿਆ ਸੀ ਅਤੇ ਡਰਦਾ ਹੋਇਆ ਉਹ ਕਹਿੰਦਾ ਸੀ ਵੀ ਆਪਾਂ ਕੁਝ ਸਮਾਂ ਦੇਹਰਾਦੂਨ ਛੱਡ ਕੇ ਭੱਜ ਜਾਈਏ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੋਂ ਚਲੇ ਜਾਣਗੇ ਤਾਂ ਆਪਾਂ ਫਿਰ ਵਾਪਸ ਆ ਜਾਵਾਂਗੇ ਅਤੇ ਉਸ ਵੇਲੇ ਮਹਾਰਾਜ ਰਾਮ ਰਾਏ ਦੀ ਇਹ ਗੱਲ ਸੁਣ ਕੇ ਉਹਦੇ ਕੋਲ ਮੈਂ ਤੁਹਾਡੀ ਬਰਾਬਰੀ ਦੀਆਂ ਕੁਝ ਗੱਲਾਂ ਕਹੀਆਂ ਸਨ ਰਾਮ ਰਾਏ ਕਹਿੰਦਾ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੇ ਚੜ ਕੇ ਆ ਗਏ ਤਾਂ ਉਹਨਾਂ ਦੇ ਨਾਲ ਕੌਣ ਟਾਕਰਾ ਕਰੇਗਾ ਅਤੇ ਗੁਰਦਾਸ ਮਸੰਦ ਕਹਿੰਦਾ ਮਹਾਰਾਜ ਉਸ ਵੇਲੇ ਨਾ ਮੈਂ ਥੋੜ੍ਹਾ ਜਿਹਾ ਹੰਕਾਰ ਵਿੱਚ ਆ ਕੇ ਰਾਮ ਰਾਏ ਨੂੰ ਕਹਿ ਬੈਠਾ ਫੂਕ ਮੈਨੂੰ ਚੜ੍ਹੀ ਹੋਈ ਸੀ ਮੈਂ ਕਹਿੰਦੇ ਹੰਕਾਰ ਵਿੱਚ ਗਰਭ ਵਿੱਚ ਆ ਕੇ ਕਹਿ ਦਿੱਤਾ ਵੀ ਰਾਮ ਰਾਏ ਤੂੰ ਡਰਦਾ ਕਿਉਂ ਹੈ ਜੇ ਗੁਰੂ ਗੋਬਿੰਦ ਸਿੰਘ ਦੇ ਤੀਰ ਚੱਲਦੇ ਬਹੁਤ ਤੇਜ਼ ਹਨ ਜੇ ਕਲਗੀਆਂ ਵਾਲਾ ਚੜ੍ਹ ਕੇ ਆਊਗਾ ਤਾਂ ਮੇਰਾ ਭਰਾ ਤਾਰਾ ਕੋਈ ਘੱਟ ਹੈ ਉਹ ਵੀ ਬੜਾ ਤੀਰ ਅੰਦਾਜ਼ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰਾਂ ਦਾ ਮੁਕਾਬਲਾ ਮੇਰਾ ਭਰਾ ਤਾਰਾ ਕਰੇਗਾ ਮਿਲ ਜਮਨਾ ਤੁਮ ਬਾਤ ਚਲਾਈ ਤੇ ਮਹਾਰਾਜ ਉਦੋਂ ਤਾਂ ਇਹ ਮੈਂ ਗੱਲ ਕਹਿ ਦਿੱਤੀ ਸੀ ਫਿਰ ਜਦੋਂ ਜਮਨਾ ਨਦੀ ਦੇ ਵਿੱਚ ਬੇੜੀ ਦੇ ਅੰਦਰ ਰਾਮ ਰਾਏ ਦੀ ਤੁਹਾਡੇ ਨਾਲ ਮੁਲਾਕਾਤ ਹੋਈ ਅਤੇ ਰਾਮ ਰਾਏ ਨੇ ਤੁਹਾਡੇ ਕੋਲ ਮਾਫ਼ੀ ਮੰਗੀ ਸੀ ਜੋ ਪਿਛਲੀਆਂ ਗਲਤੀਆਂ ਕੀਤੀਆਂ ਉੱਥੇ ਵੀ ਮਹਾਰਾਜ ਤੁਸੀਂ ਇਹ ਗੱਲ ਚਲਾ ਲਈ ਸੀ ਉੱਥੇ ਬੇੜੀ ਵਿੱਚ ਬੈਠਿਆਂ ਹੋਇਆਂ ਤੁਸੀਂ ਮੈਨੂੰ ਵੇਖ ਕੇ ਕਿਹਾ ਸੀ ਉਹ ਗੁਰਦਾਸ
जिहड़ा तारा परसों बड़ा चढ़दा सी अज दिखाई क्यों नहीं दिंदा, भाव के जिहड़ा तारा तेरा भरा जिहदे बल ते तू कहिंदा सी वी गुरु साहिब ते तीर चलावेगा, साहिब जी तुसीं उदों कहा सी उह गुरदास किहदे बल दे नाल तू तीर चलाउण दीआं गल्लां करना, ते मैनूं वी तुसीं आखिआ सी उह गुरदास हुण तेरे सामणे आए हैं, उत्थे देहरादून दे विच तां बड़ियां छेकियां मारदा सां, हुण जे कुछ करना है तां साडे सामणे कर लै। ਇਹ ਮਹਾਰਾਜ ਤੁਸੀਂ ਇਹ ਮੇਰੇ ਸਾਹਮਣੇ ਇਹ ਗੱਲ ਜਦੋਂ ਕਹਿ ਦਿੱਤੀ ਨਾ ਤਾਂ ਉਹ ਗੱਲ ਮੈਨੂੰ ਚੇਤਾ ਆ ਗਈ, ਜਦੋਂ ਮੈਂ ਸਤਲੁਜ ਪਾਰ ਕਰਕੇ ਆਇਆ ਅਤੇ ਸੁਣਿਆ ਵੀ ਮਸੰਦਾਂ ਨੂੰ ਮਾਰ ਪੈ ਰਹੀ ਹੈ ਅਤੇ ਮੈਂ ਵੀ ਵਾਪਸ ਮੁੜ ਗਿਆ ਇਹ ਚੇਤਾ ਕਰਕੇ ਵੀ ਕਿਤੇ ਇਹ ਨਾ ਹੋਵੇ ਵੀ ਮੈਂ ਅਨੰਦਪੁਰ ਸਾਹਿਬ ਜਾਵਾਂ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਬਰਾਬਰੀ ਦੀ ਮੈਂ ਗੱਲ ਕਹੀ ਸੀ ਹੰਕਾਰ ਵਿੱਚ ਆ ਕੇ ਵੀ ਗੁਰੂ ਨਾਲੋਂ ਮੇਰਾ ਭਰਾ ਘੱਟ ਥੋੜ੍ਹਾ ਤੀਰ ਚਲਾਉਣ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਕਾਬਲਾ ਅਸੀਂ ਕਰਾਂਗੇ, ਉਹ ਗੱਲ ਮਹਾਰਾਜ ਚੇਤਾ ਕਰਕੇ ਅਤੇ ਮੇਰਾ ਦਿਲ ਡਰ ਗਿਆ ਵੀ ਮੈਂ ਨਰਾਦਰੀ ਦਾ ਵਚਨ ਕਿਹਾ, ਉਂਝ ਭਾਵੇਂ ਮੈਂ ਕੋਈ ਗੁਰੂ ਘਰ ਦੀ ਮਾਇਆ ਨਹੀਂ ਖਾਧੀ ਚੁਰਾਈ ਪਰ ਤੁਹਾਡੀ ਬਰਾਬਰੀ ਦਾ ਨਰਾਦਰੀ ਦਾ ਵਚਨ ਮੈਂ ਕਿਹਾ ਅਤੇ ਉਹ ਮੈਨੂੰ ਚੇਤੇ ਆ ਗਿਆ ਵੀ ਇਹ ਨਾ ਹੋਵੇ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਅਨੰਦਪੁਰ ਸਾਹਿਬ ਜਾਵਾਂ ਅਤੇ ਮਹਾਰਾਜ ਚੇਤੇ ਕਰਕੇ ਵੀ ਇਹਨੇ ਸਾਡੀ ਬਰਾਬਰੀ ਦਾ ਵਚਨ ਕਿਹਾ ਸੀ ਵੀ ਮੈਨੂੰ ਵੀ ਪੁੱਠਿਆਂ ਡੰਗ ਦੇ ਹੋਣ ਜਾਂ ਕਿਸੇ ਤੇਲ ਦੇ ਕੁੜਾਏ ਵਿੱਚ ਤਲ ਕੇ ਮੈਨੂੰ ਵੀ ਮਾਰ ਦੇਣਾ ਹੋਣਾ, ਇਸੇ ਕਰਕੇ ਮਹਾਰਾਜ ਬਿਨਾਂ ਤੁਹਾਨੂੰ ਮਿਲਿਆ ਮੈਂ ਵਾਪਸ ਮੁੜ ਚੱਲਿਆ ਸੀ, ਉੱਦਾਂ ਦਾ ਮੈਂ ਤੁਹਾਡੇ ਦਰਸ਼ਨ ਕਰਨੇ ਸਨ ਪਰ ਇਹ ਗੱਲ ਮੇਰਾ ਪਾਪ ਹੀ ਮੇਰਾ ਹੰਕਾਰ ਹੀ ਮੇਰੇ ਅੱਗੇ ਆ ਗਿਆ, ਕਿਉਂਕਿ ਬੰਦਾ ਕਈ ਵਾਰ ਇਹੋ ਜਿਹੀ ਗੱਲ ਸਾਧ ਸੰਗਤ ਮੂੰਹ ਕੱਢ ਲੈਂਦਾ ਹਵਾ ਦੇ ਵਿੱਚ ਆਇਆ ਆਇਆ ਬਾਅਦ ਵਿੱਚ ਫਿਰ ਜਦੋਂ ਉਹ ਗੱਲ ਅੱਗੇ ਆਉਂਦੀ ਹੈ ਨਾ ਫਿਰ ਪਛਤਾਉਂਦਾ ਵੀ ਮੈਂ ਕਾਹਤੋਂ ਇੱਦਾਂ ਕਹਿਣਾ ਸੀ। ਇਹ ਗੁਰਦਾਸ ਮਸੰਦ ਕਹਿੰਦਾ ਮਹਾਰਾਜ ਮੈਂ ਇਸੇ ਕਰਕੇ ਡਰਦਾ ਹੋਇਆ ਆਪ ਜੀ ਨੂੰ ਬਿਨਾਂ ਮਿਲਿਆ ਹੀ ਵਾਪਸ ਮੁੜ ਗਿਆ ਸੀ ਦਰਸ਼ਕੋ ਦੀਨਾ ਤੇ ਪਰ ਫਿਰ ਵੀ ਮਹਾਰਾਜ ਜੀ ਆਪ ਧੰਨ ਕਿਰਪਾ ਕੀਤੀ ਹੈ ਵੀ ਆਪ ਸਿੰਘ ਭੇਜ ਕੇ ਸਾਨੂੰ ਸੱਦ ਕੇ ਆਪਣੇ ਦਰਸ਼ਨ ਕਰਾ ਦਿੱਤੇ ਹਨ। ਭਾਈ ਬਹਿਲੋ ਕਾ ਗੁਰਦਾਸ ਕਹਿੰਦਾ ਮਹਾਰਾਜ ਇਸ ਤਰ੍ਹਾਂ ਮੈਂ ਇੱਧਰੋਂ ਤੇ ਉੱਧਰੋਂ ਏਦਾਂ ਡਰ ਕੀਤਾ, ਉੱਧਰੋਂ ਤਾਂ ਡਰਦਾ ਭੱਜਾ ਸੀ ਮੈਂ ਵੀ ਕਿਤੇ ਪੰਜਾਬ ਕੌਰ ਮੈਨੂੰ ਮਾਰ ਨਾ ਦੇਵੇ ਤੁਹਾਡੀ ਸ਼ਰਮ ਤੱਕੀ, ਜਦੋਂ ਇੱਧਰੋਂ ਪਤਾ ਲੱਗਾ ਵੀ ਕਲਗੀ ਧਰਤਾਂ ਅੱਗੇ ਹੀ ਮਸੰਦਾਂ ਦੇ ਬੜੇ ਗਰਮ ਨੇ ਵੀ ਮਸੰਦਾਂ ਨੂੰ ਬਹੁਤ ਮਾਰ ਪੈ ਰਹੀ ਅਨੰਦਪੁਰ, ਇਹ ਸੁਣ ਕੇ ਇੱਧਰੋਂ ਵੀ ਮਹਾਰਾਜ ਡਰਦਾ ਮੈਂ ਪਿਛਾਂਹ ਮੁੜ ਗਿਆ ਵੀ ਕਿਤੇ ਹੋਰ ਆਪਾਂ ਆਸਰਾ ਲੱਭਦੇ ਹਾਂ ਵੀ ਕੱਲ੍ਹ ਤੋਂ ਬਿਨਾਂ ਆਈ ਮੌਤੇ ਮਰਨਾ ਹੈ। ਸ੍ਰੀ ਬ੍ਰਹਮ ਮੁਸਕਾਵਤ ਬਚਕਾ ਜਦੋਂ ਬਹਿਲੋ ਕੇ ਮਸੰਦ ਭਾਈ ਗੁਰਦਾਸ ਨੇ ਮਹਾਰਾਜ ਸਾਹਿਬ ਨੂੰ ਸਾਰੀ ਗੱਲ ਖੋਲ੍ਹ ਕੇ ਦੱਸ ਦਿੱਤੀ ਵੀ ਮਹਾਰਾਜ ਆਹ ਕਾਰਨ ਸੀ ਵੀ ਪਹਿਲਾਂ ਤੁਹਾਡੇ ਵੱਲ ਆ ਰਹੇ ਸਾਂ ਅਤੇ ਆਹ ਗੱਲ ਸੀ ਜਿਹਦਾ ਕਰਕੇ ਮੁੜ ਕੇ ਜਾ ਰਹੇ ਸਾਂ। ਸੁਣ ਕੇ ਦਸਵੇਂ ਪਾਤਸ਼ਾਹ ਬੜੇ ਖੁਸ਼ ਹੋਏ ਅਤੇ ਮੁਸਕਰਾਉਂਦਿਆਂ ਹੋਇਆਂ ਕਹਿਣ ਲੱਗੇ ਮਹਾਰਾਜ ਕਹਿੰਦੇ ਉਹ ਭਾਈ ਗੁਰਦਾਸ ਤੈਨੂੰ ਅਸੀਂ ਕਾਹਤੋਂ ਮਾਰਨਾ ਸੀ ਕਿਉਂਕਿ ਜਿਹੜਾ ਤੇਰਾ ਵੱਡਾ ਵਡੇਰਾ ਹੋਇਆ ਨਾ ਤੁਹਾਡਾ ਬਜ਼ੁਰਗ ਬੜਾ ਤਗੜਾ ਸੇਵਾਦਾਰ ਹੋਇਆ ਗੁਰੂ ਰਾਮਦਾਸ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਦਾ ਭਾਈ ਪਦ ਮਹਿਲੋ ਲਈ ਗੁਰ ਤੇ ਉਹ ਭਾਈ ਬਹਿਲੋ ਨੇ ਗੁਰੂ ਅਰਜਨ ਦੇਵ ਮਹਾਰਾਜ ਕੋਲੋਂ ਭਾਈ ਪਦਵੀ ਲਈ ਸੀ। ਪੰਜਵੇਂ ਪਾਤਸ਼ਾਹ ਨੇ ਤੁਹਾਡੇ ਵੱਡੇ ਬਹਿਲੋ ਨੂੰ ਕਿਹਾ ਸੀ ਬਹਿਲੋ ਤੂੰ ਸਾਡਾ ਭਾਈ ਹੈ, ਇਹ ਵਚਨ ਕਿਹਾ ਸੀ ਭਾਈ ਬਹਿਲੋ ਸਭ ਤੋਂ ਪਹਿਲੋ ਵੀ ਭਾਈ ਬਹਿਲੋ ਜਿਹੜਾ ਹੈ ਇਹ ਗੁਰੂ ਘਰ ਦੇ ਵਿੱਚ ਸਭ ਤੋਂ ਪਹਿਲਾਂ ਪ੍ਰਵਾਨ ਹੈ ਅਤੇ ਗੁਰੂ ਕਲਗੀਧਰ ਸਾਹਿਬ ਕਹਿੰਦੇ ਪੰਜਵੇਂ ਪਾਤਸ਼ਾਹ ਦੇ ਕੋਲੋਂ ਤੁਹਾਡੇ ਬਜ਼ੁਰਗ ਨੇ ਭਾਈ ਦੀ ਪਦਵੀ ਲਈ, ਪੰਜਵੇਂ ਪਾਤਸ਼ਾਹ ਨੇ ਬਹਿਲੋ ਨੂੰ ਆਪਣਾ ਭਰਾ ਦੱਸਿਆ ਸੀ ਤੂੰ ਉਹਦੀ ਵੰਸ਼ ਵਿੱਚੋਂ ਹਾਂ ਕਰਕੇ ਸੇਵਕ ਤੁਮ ਤੁਰ ਤੇ ਅਤੇ ਇਹ ਗੁਰੂ ਨਾਨਕ ਸਾਹਿਬ ਦਾ ਜਿਹੜਾ ਘਰ ਹੈ ਇਸ ਘਰ ਦੇ ਤੁਸੀਂ ਧੁਰ ਤੋਂ ਹੀ ਮੁੱਢ ਤੋਂ ਹੀ ਕਹਿੰਦੇ ਵੀ ਸੇਵਾ ਕਰਨ ਵਾਲੇ ਸੇਵਕ ਹੋ ਰਜਤ ਬਣ ਕੀ ਲੋੜ ਇਸ ਕਰਕੇ ਤੈਨੂੰ ਅਸੀਂ ਕਾਹਤੋਂ ਮਾਰਨਾ ਸੀ ਭਾਈ ਤੂੰ ਤੇ ਵੱਡੇ ਗੁਰੂ ਸਾਹਿਬ ਦੇ ਜਿਹੜੇ ਸੇਵਾਦਾਰ ਹਨ ਉਹਨਾਂ ਦੇ ਪਰਿਵਾਰ ਵਿੱਚੋਂ ਹੈ ਅਤੇ ਇੱਦਾਂ ਕਹਿ ਕਰਕੇ ਮਹਾਰਾਜ ਜੀ ਕਹਿੰਦੇ ਤੂੰ ਜੇ ਅਨੰਦਪੁਰ ਰਹਿਣਾ ਚਾਹੁੰਦਾ ਤਾਂ ਸਾਡੇ ਕੋਲ ਰਹੀ ਜਾ। ਦੋ ਮਹਾਰਾਜ ਨੇ ਰੁਪਈਏ ਨਿੱਤ ਦੇ ਨੂੰ ਦੇਣੇ ਕਰਤੇ ਮਹੀਨੇ ਦੇ 60 ਰੁਪਈਏ ਉਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਇੰਨਾ ਇੰਨੇ 2 ਰੁਪਈਆਂ ਦੀ ਬੜੀ ਕੀਮਤ ਹੁੰਦੀ ਸੀ ਕਿਉਂਕਿ ਇਹਦੇ ਨਾਲ 4-5 ਕੋਈ ਇਹਦੇ ਸੇਵਕ ਰਹਿੰਦੇ ਨੇ ਲੰਗਰ ਵੀ ਲਾਉਂਦਾ ਹੁੰਦਾ ਸੀ ਉਹਦੇ ਲਈ ਰਸਤ ਖਰੀਦਣ ਦੇ ਲਈ ਖਰਚਾ ਚਲਾਉਣ ਦੇ ਲਈ। ਅਨੰਦਪੁਰ ਸਾਹਿਬ ਮਹਾਰਾਜ ਨੇ ਗੁਰਦਾਸ ਮਸੰਦ ਨੂੰ ਰੱਖ ਕੇ
ते 2 रुपये दे रोज दी तनखा बन दित्ती। राख लियो अपने टिक सोए। ते महाराज साहिब जी ने उस नूं अपने पास ही रख लिया। अगले संगत आई। इस तरह यह दिन कहिंदे बतीत हो गया। तो अगला दिन चढ़िया तो किसी इलाके दियां संगतां महाराज दे दर्शन करन वास्ते आईयां। मोकी नूं सुन बैठ बताई। महाराज साहिब जी नूं पहलां नमस्कार कीती, फिर उन्हां दे नाल राह दे विच कोई झगड़ा मार कुटाई होई सी, उह सारी खबर इन्हां ने कलगीधर पातशाह नूं दस्सी। और ग्राम बजरूड मार। महाराज साहिब नूं कहिंदे पातशाह जी, आ सतलुज दरिया तों परले पासे ना एक बजरूड नगर है, रंगड़ ते नगर जिथे रंगड़ ते गुजर वसदे हन, बड़ा तगड़ा पिंड है। सतगुरु महाराज जी उन्होंने गुरु घर दे नाल तुहाडे नाल तुहाडियां संगतां नाल बड़ा ही वैर कमाया, ध्रोह कमाया है। उन्हां ने की कीता है भी समूह संगतां जिहड़ियां सन कठियां हो के ते आप जी दे आनंदपुर साहिब महाराज दर्शन करन वास्ते आ रहियां सन, ते जदों बजरूड़ नगर दे नारंगणा ते गुजरां ने वेख्या आप जी संगत नूं आउंदियां, पातशाह जी उस वेले सतलुज दरिया पार करना सी ना, उत्थे संगत रोकी पार होण वास्ते, ते जदों संगत पार होण दे लई बेड़ी दी उडीक विच रुकी ਤਾਂ ਇਹ ਬਜਰੂੜ ਨਗਰ ਦੇ ਜਿਹੜੇ ਗੁੱਜਰ ਅਤੇ ਰੰਗੜ ਨੇ ਸਾਰੇ ਇਕੱਠੇ ਹੋ ਕੇ ਮਹਾਰਾਜ ਧਾ ਕੇ ਸੰਗਤਾਂ ਦੇ ਉੱਤੇ ਆਣ ਕੇ ਪੈ ਗਏ। ਮਹਾਰਾਜ ਭਾਰੀ ਬਲ ਕਰਕੇ ਰਾਹ ਦੇ ਵਿੱਚ ਆਪ ਦੀਆਂ ਸੰਗਤਾਂ ਜੋ ਭੇਟਾਵਾਂ ਲੈ ਕੇ ਆਈਆਂ ਸੀ, ਜੋ ਮਾਇਆ ਲੈ ਕੇ ਆਈਆਂ ਸਨ, ਉਹ ਸਾਰਾ ਕੁਝ ਹੀ ਰਾਹ ਦੇ ਵਿੱਚ ਉਹ ਬਜਰੂੜ ਨਗਰ ਦੇ ਲੋਕਾਂ ਨੇ ਲੁੱਟ ਲਿਆ ਹੈ। ਮਹਾਰਾਜ ਵਸਤੂਆਂ ਖੋਹੀਆਂ ਨੇ, ਤੇ ਜੇ ਕਿਸੇ ਨੇ ਆਖਿਆ ਉਹ ਤੁਸੀਂ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ, ਅਸੀਂ ਆਨੰਦਪੁਰ ਸਾਹਿਬ ਚੱਲੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ, ਤੇ ਸਤਿਗੁਰੂ ਜੀ ਇਹ ਗੱਲ ਸੁਣ ਕੇ ਤੇ ਕਈਆਂ ਸਿੱਖਾਂ ਨੂੰ ਉਹਨਾਂ ਨੇ ਬੁਰੀ ਤਰ੍ਹਾਂ ਕੁੱਟਿਆ ਮਾਰਿਆ। ਬੜੀ ਮਹਾਰਾਜ ਤੁਹਾਡੀ ਦੁਹਾਈ ਪਾਈ ਹੈ ਵੀ ਅਸੀਂ ਕਲਗੀਧਰ ਦੇ ਦਰਸ਼ਨ ਕਰਨ ਆਨੰਦਪੁਰ ਚੱਲੇ ਹਾਂ, ਸਾਨੂੰ ਨਾ ਮਾਰੋ। ਪਰ ਫਿਰ ਵੀ ਮਹਾਰਾਜ ਉਹ ਮੰਨੇ ਨੀ, ਉਹਨਾਂ ਨੇ ਬਹੁਤ ਜ਼ਿਆਦਾ ਮੂਰਖਪੁਣਾ ਕੀਤਾ। ਕਲਗੀਧਰ ਕਲਗੀਧਰ ਮਹਾਰਾਜ ਨੇ ਸੁਣਿਆ ਵੀ ਇਹ ਬਜਰੂੜ ਨਗਰ ਦੇ ਲੋਕਾਂ ਨੇ ਸਾਡੀ ਸੰਗਤ ਦੇ ਉੱਤੇ ਭਤੀਕੀ ਕੀਤੀ ਹੈ, ਤਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਬਹੁਤ ਵੀਰ ਰਸ ਦੇ ਵਿੱਚ ਆ ਗਏ। ਕਾਰਨ ਕੀ ਸੀ? ਕਿਉਂਕਿ ਗੁਰੂ ਦਾ ਦਰ ਐਸਾ ਹੈ, ਇੱਥੇ ਤਾਂ ਜਿਹਦੇ ਨਾਲ ਕਿਸੇ ਅਨੁਮਤੀਏ ਨਾਲ ਹੋਰ ਧਰਮ ਦੇ ਬੰਦੇ ਨਾਲ ਭਤੀਕੀ ਹੋਈ ਹੋਵੇ, ਅਤੇ ਜੇ ਉਹ ਵੀ ਕਿਤੇ ਆ ਕੇ ਗੁਰੂ ਘਰ 'ਚ ਪੁਕਾਰ ਕਰੇ, ਉਹਦੀ ਵੀ ਸੁਣੀ ਜਾਂਦੀ ਹੈ, ਇਹ ਤਾਂ ਸਿੱਧਾ ਮਹਾਰਾਜ ਦੀਆਂ ਸੰਗਤਾਂ 'ਤੇ ਧੱਕਾ ਹੋਇਆ, ਅਤੇ ਇਹਨਾਂ ਦੇ ਵਾਸਤੇ ਕਿਵੇਂ ਨਾ ਮਹਾਰਾਜ ਸਾਹਿਬ ਜੀ ਸੁਣਦੇ, ਇਹਨਾਂ ਦੀ ਕਿਵੇਂ ਨਾ ਮੰਨੀ ਜਾਂਦੀ। ਕਲਗੀਧਰ ਮਹਾਰਾਜ ਨੇ ਜਦੋਂ ਸੁਣਿਆ ਤੇ ਦਸਮ ਪਾਤਸ਼ਾਹ ਬਹੁਤ ਵੀਰ ਰਸ ਦੇ ਵਿੱਚ ਆ ਕੇ ਲਾਲੋ ਲਾਲ ਹੋ ਗਿਆ ਮਹਾਰਾਜ ਦਾ ਚਿਹਰਾ। ਮਾਨੋ ਵੀ ਕਲਗੀਆਂ ਵਾਲੇ ਪਾਤਸ਼ਾਹ ਵੀਰ ਰਸ ਦੇ ਵਿੱਚ ਨਹੀਂ ਆਏ, ਉਹ ਬਜਰੂੜ ਨਗਰ ਦੇ ਕਹਿੰਦੇ ਲੋਕਾਂ ਦੀ ਮੌਤ ਆ ਗਈ ਹੋਵੇ, ਜਿਵੇਂ ਕਹਿ ਦਿੰਦੇ ਆ ਨਾ ਵੀ ਫਲਾਣੇ ਬੰਦੇ ਨੇ ਕਹਿੰਦੇ ਆਹ ਕੰਮ ਨਹੀਂ ਕੀਤਾ, ਇਹ ਮਾਨੋ ਵੀ ਉਹਦੀ ਸ਼ਾਮਤ ਆ ਗਈ ਹੈ। ਇਸੇ ਤਰ੍ਹਾਂ ਕਹਿੰਦੇ ਕਲਗੀਧਰ ਮਹਾਰਾਜ ਗੁੱਸੇ ਵਿੱਚ ਵੀਰ ਰਸ ਨਹੀਂ ਆਏ ਵਿੱਚ ਨਹੀਂ ਆਏ, ਮਾਨੋ ਵੀ ਮਹਾਰਾਜ ਸਾਹਿਬ ਦੇ ਵੀਰ ਰਸ ਹੋਣ ਦੇ ਨਾਲ ਬਜਰੂੜ ਨਗਰ ਦੇ ਲੋਕਾਂ ਦੀ ਮੌਤ ਆ ਗਈ ਹੋਵੇ। ਇੱਕ ਦੋ ਦਿਨ ਅੰਤਰ ਕੋ ਪਾਏ। ਮਹਾਰਾਜ ਸਾਹਿਬ ਜੀ ਨੇ ਇਹ ਜਦੋਂ ਖਬਰ ਸੁਣ ਲਈ ਤੇ ਗਰੀਬ ਨਵਾਬ ਸਾਹਿਬ ਨੇ 2 ਦਿਨਾਂ ਦਾ ਇਹਦੇ ਵਿੱਚ ਅੰਤਰ ਪਾਇਆ ਵੀ ਕੋਈ ਨਹੀਂ, 2 ਦਿਨ ਹਾਲਾਂ ਚੁੱਪ ਕੀਤੇ ਰਹੋ, ਰੰਗ ਲੈਣ ਦਿਓ, ਫਿਰ ਚੰਗੀ ਤਰ੍ਹਾਂ ਇਹਨਾਂ ਨਗਰ ਦੇ ਲੋਕਾਂ ਨੂੰ ਦੱਸਾਂਗੇ। ਤੇ ਜਦੋਂ 2 ਦਿਨ ਬਤੀਤ ਹੋ ਗਏ, ਕਲਗੀਧਰ ਮਹਾਰਾਜ ਨੇ ਆਪਣੀਆਂ ਫੌਜਾਂ ਨੂੰ ਹੁਕਮ ਕੀਤਾ ਵੀ ਸਾਰੇ ਵੀ ਤਿਆਰ ਪਰ ਤਿਆਰ ਹੋ ਜਾਓ, ਬਜਰੂੜ ਨਗਰ ਦੇ ਕੋਲੋਂ ਸੰਗਤਾਂ ਦਾ ਬਦਲਾ ਲੈਣਾ ਹੈ। ਰਣਜੀਤ ਜਿਸ ਰਣਗਾਰੇ ਦਾ ਨਾਮ ਨਗਾਰੇ ਦਾ ਰਣਜੀਤ ਰੱਖਿਆ ਸੀ, ਮਹਾਰਾਜ ਦੇ ਹੁਕਮ ਦੇ ਨਾਲ ਰਣਜੀਤ ਨਗਾਰਾ ਵੱਜ ਉੱਠਿਆ। ਉਸੇ ਵੇਲੇ ਮਹਾਰਾਜ ਸਾਹਿਬ ਦੇ ਨਗਾਰੇ ਦੀ ਆਵਾਜ਼ ਸੁਣਦਿਆਂ ਸਾਰ ਗੁਰੂ ਕੇ ਸਿੰਘ ਤਿਆਰ ਹੋ ਗਏ, ਚੜ੍ਹਦੀ ਕਲਾ ਦੇ ਵਿੱਚ ਘੋੜਿਆਂ ਦੀਆਂ ਪਾਲੀਆਂ ਕਾਠੀਆਂ
शस्त्र सजा के जंग दे वास्ते तैयार पर तैयार हो गए। हर जीन पाए करतवे जो घोड़िया दे उते काठियां पाईया गुरु के सूरमिया ने चले जदक पैदल थे समय ते उसे वेले महाराज साहिब सच्चे पातशाह दे नाल चले जितक पैदल थे सबे। कुछ ने तां कहिंदे घोड़े सजा ले आपो अपने वह भी चल पे महाराज के नाल शिकार का बहाना बनाया कलगिया वाला ने भी शिकार खेडन चले हैं ते नाल कुछ पैदल भी सूरमे सन वह भी महाराज साहब के सूरमे चल पे। शमशेर होए शमशेर गातरे शमशेर श्री साहबां पाईया होईया ने ते जिवें बब्बर शेर होंदा कहिंदे इदा गरजदे होए गुरु के सिंह जकारे छड्दे आनंदपुरों निकले। ਅਸੀਂ ਕਮਰ ਗਏ ਤੁਪਕ ਕਨੇਰ ਕਮਰ ਕਸੇ ਕਰ ਲਏ ਨੇ ਮੋਢੇ ਦੇ ਬੰਦੂਕਾਂ ਗੁਰੂ ਕੇ ਸੂਰਮਿਆਂ ਨੇ ਰੱਖੀਆਂ ਹੋਈਆਂ ਹਨ। ਇਵੇਂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਪਾ ਕੇ ਗੁਰੂ ਕਾ ਖਾਲਸਾ ਤਿਆਰ ਪਰ ਤਿਆਰ ਹੋਇਆ ਏ ਅਤੇ ਤਿਆਰ ਪਰ ਤਿਆਰ ਹੋ ਕਰਕੇ ਜਿਵੇਂ ਸਾਧ ਸੰਗਤ ਜੀ ਬਜਰੂੜ ਨਗਰ ਦੇ ਲੋਕ ਜਿਨ੍ਹਾਂ ਨੇ ਗੁਰੂ ਦੀਆਂ ਸੰਗਤਾਂ ਨੂੰ ਲੁੱਟਿਆ ਵੀ ਅਤੇ ਕੁੱਟਿਆ ਵੀ ਉਹਨਾਂ ਦੇ ਉੱਤੇ ਗੁਰੂ ਕੇ ਸਿੰਘ ਹਮਲਾ ਕਰਦੇ ਨੇ। ਇਹਨਾਂ ਦੇ ਕੋਲ ਇੱਕ ਨਿੱਕੀ ਜਿਹੀ ਗੜੀ ਬਣੀ ਹੋਈ ਸੀ ਜਿਹਦਾ ਕਰਕੇ ਬਹੁਤ ਆਕੜਦੇ ਸਨ ਵੀ ਸਾਡੇ ਕੋਲ ਤਾਂ ਕਿਲ੍ਹਾ ਹੈਗਾ ਹੈ ਅਤੇ ਕਿਲ੍ਹੇ ਦੀ ਓਟਣਾ ਅਸੀਂ ਲੜ ਲਵਾਂਗੇ। ਪਰ ਅਖੀਰ ਇਹਨਾਂ ਨੂੰ ਬਾਹਾਂ ਖੜੀਆਂ ਕਰਨੀਆਂ ਪਈਆਂ। ਅਖੀਰ ਜਿਹੜੇ ਬਾਹਾਂ ਖੜੀਆਂ ਕੀਤੀਆਂ ਜਿਨ੍ਹਾਂ ਨੇ ਉਹ ਬਚੇ, ਨਹੀਂ ਤਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਰੇ ਜਿਹੜੇ ਗੁੱਜਰ ਅਤੇ ਰੰਗੜ ਸਨ ਉਹ ਗੁਰੂ ਕੇ ਸੂਰਮਿਆਂ ਦੇ ਸਾਹਮਣੇ ਲੜਦਿਆਂ ਹੋਇਆਂ ਮਾਰੇ ਗਏ। ਕੁਝ ਕੁ ਮਹਾਰਾਜ ਦੇ ਸਿੰਘ ਵੀ ਸ਼ਹੀਦ ਹੋਏ। ਇਹ ਤਿੰਨ ਪਿੰਡਾਂ ਦਾ ਤਾਂ ਖਾਸ ਕਰਕੇ ਮਹਾਰਾਜ ਨੇ ਜ਼ਿਕਰ ਕੀਤਾ ਹੈ, ਜਿਵੇਂ ਆਪਸੂਨ ਨਗਰ ਦਾ ਜਿਹੜਾ ਪਿੱਛੇ ਜ਼ਿਕਰ ਆ ਚੁੱਕਾ ਹੈ। ਆਪਸੂਨ ਨਗਰ ਬਜਰੂੜ ਨਗਰ ਇਹਨਾਂ ਪਿੰਡਾਂ ਦੇ ਜਿਹੜੇ ਲੋਕ ਮਹਾਰਾਜ ਸਾਹਿਬ ਦੀਆਂ ਸੰਗਤਾਂ ਨੂੰ ਤੰਗ ਕਰਦੇ ਸਨ ਇਹਨਾਂ ਨੂੰ ਮਹਾਰਾਜ ਸਾਹਿਬ ਨੇ ਵਾਰੀ ਵਾਰੀ ਕਹਿੰਦੇ ਵੀ ਜਾ ਕਰਕੇ ਸੋਧਾ ਲਾਇਆ। ਨਗਰ ਜਿਹੜਾ ਸੀ ਉਹ ਉਜਾੜੇ ਗੁਰੂ ਕੇ ਖਾਲਸੇ ਨੇ, ਜਿਹਦਾ ਭਾਵ ਸੀ ਜਿਹੜਾ ਵੀ ਗੁਰੂ ਦੀਆਂ ਸੰਗਤਾਂ ਨੂੰ ਤੰਗ ਕਰੇਗਾ ਉਹਦੇ ਨਾਲ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਨੂੰਹ ਨਗਰ ਉਹ ਵੀ ਪਿੱਛੇ ਆਪਾਂ ਕਥਾ ਸੁਣੇ ਹੈ ਵੀ ਇੱਕ ਨੂੰਹ ਨਗਰ ਦੇ ਲੋਕ ਉਹਨਾਂ ਵੀ ਸੰਗਤਾਂ ਦੇ ਨਾਲ ਜੰਗ ਯੁੱਧ ਕੀਤਾ, ਨੂੰਹ ਨਗਰ ਵੀ ਮਾਰਿਆ, ਆਲਸੂ ਨਗਰ ਵੀ ਮਾਰਿਆ। ਹੁਣ ਬਜਰੂੜ ਨਗਰ ਨੂੰ ਮਾਰਨ ਵਾਸਤੇ ਮਹਾਰਾਜ ਚੜ੍ਹੇ ਹਨ। ਜਿਵੇਂ ਉੱਥੇ ਜੰਗ ਯੁੱਧ ਹੁੰਦਾ ਹੈ ਜੰਗ ਯੁੱਧ ਦੀ ਕਥਾ ਪਾਉਣ ਵਾਲੇ ਸਮੇਂ ਸਰਵਣ ਕਰਾਂਗੇ। ਗੁਰਾਂ ਦਾ ਪਵਿੱਤਰ ਇਤਿਹਾਸ ਕਹਿੰਦਿਆਂ ਸੁਣਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਸਾਹਿਬ ਅਤੇ ਸਾਹਿਬਾਂ ਦੀ ਸੰਗਤ ਬਖਸ਼ਿੰਦਾ ਹੈ, ਬਖਸ਼ਣਹਾਰ ਹੈ, ਬਖਸ਼ ਲੈਣਾ। ਆਓ ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਦੇ ਜਿਹੜੇ ਸ਼ਹੀਦ ਸਿੰਘ ਧਰਮ ਦੇ ਵਾਸਤੇ ਅੱਜ ਦੇ ਦਿਨ ਸ਼ਹੀਦ ਹੋਏ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਸਾਰੀ ਸੰਗਤ ਹੀ ਆਖੋ ਵਾਹਿਗੁਰੂ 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 ਸਰਵਣ ਕੀਤਾ ਹੈ।
आओ महाराज साहिब जी दे पावन इतिहास दियां खीरलियां पंक्तियां सरवण करिए। है पर जी न पाए कर तवे चले जितक पैदल ते सवे घर शमशेर होए शमशेर कसी कमर गए तुपक कनेर। वाहेगुरु जी का खालसा वाहेगुरु जी की फतेह। हे गोविंद हे गोपाल हे दयाल लाल प्राणनाथ अनाथ सखे देन दर्द। हे समरथ अगम पूरन मोहे मया अंत कोप महा का खर